Gaganadmama Vadyo. Paryo Nisana Kao. Khet Jo Mandeo Surma. Ab Jujan Kao Dao. ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ ਪੁਰਜਾ ਪੁਰਜਾ ਕਟ ਮਰੈ ਕਬਹੂ ਨਾ ਛੱਡੈ ਖੇਤ ਕਬੀਰ ਮਰਤਾ ਮਰਤਾ ਜਗ ਮੂਆ ਮਰ ਪੀ ਨਾ ਜਾਣੈ ਕੋਈ ਐਸੀ ਮਰਨੀ ਜੋ ਮਰੈ ਬਾਹੁਰ ਨਾ ਮਰਨਾ ਹੋਏ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਭਰ ਰਹੀ ਗੁਰੂ ਪਿਆਰੀ ਸਾਧ ਸੰਗਤ ਜੀ ਉਹਨਾਂ ਮਹਾਨ ਸਿੰਘਾਂ ਸੂਰਮਿਆਂ ਦੀ ਯਾਦ ਦੇ ਅੰਦਰ ਆਪ ਜੀ ਜਿਹੜੇ ਬੈਠੇ ਹੋ ਚਾਰ ਸਾਹਿਬਜ਼ਾਦੇ ਗੁਰੂ ਕੇ ਸ਼ਹੀਦ ਸਿੰਘ ਮਾਤਾ ਗੁਜਰ ਕੌਰ ਜੀ ਇਹਨਾਂ ਦਿਨਾਂ ਦੇ ਅੰਦਰ ਜੋ ਸ਼ਹੀਦੀਆਂ ਹੋਈਆਂ ਹਨ ਉਹਨਾਂ ਸ਼ਹੀਦਾਂ ਨੂੰ ਸਜਦਾ ਕਰਨ ਵਾਸਤੇ ਆਪ ਜੀ ਇਕੱਤਰ ਹੋਏ ਹੋ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਸਾਧ ਸੰਗਤ ਜਿਨ੍ਹਾਂ ਨੇ ਸ਼੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ 'ਤੇ ਜਦੋਂ ਖਾਲਸਾ ਸਾਜਿਆ ਉਸ ਵੇਲੇ ਮਹਾਰਾਜ ਨੇ ਬਚਨ ਆਖੇ ਸਨ ਸਵਾ ਲਾਖ ਸੇ ਏਕ ਲੜਾਊਂ ਤਬੈ ਗੋਬਿੰਦ ਸਿੰਘ ਨਾਮ ਕਹਾਊਂ ਇੱਕ ਸਿੱਖ ਨੂੰ ਸਵਾ ਲੱਖ ਨਾਲ ਲੜਨ ਦੀ ਸਮਰੱਥਾ ਮਹਾਰਾਜ ਨੇ ਬਖਸ਼ੀ ਹੈ ਖਾਲਸਾ ਪ੍ਰਗਟ ਕਰਕੇ ਇਹਨਾਂ ਬਚਨਾਂ ਨੂੰ ਕਿਵੇਂ ਪ੍ਰੈਕਟੀਕਲੀ ਰੂਪ ਦੇ ਵਿੱਚ ਦਿੱਤਾ ਹੈ ਮਹਾਰਾਜ ਨੇ ਮੈਂ ਆਪ ਜੀ ਦੇ ਉਹ ਸਨਮੁੱਖ ਇਤਿਹਾਸ ਪੇਸ਼ ਕਰਨ ਦਾ ਯਤਨ ਕਰਾਂਗਾ ਉਸ ਤੋਂ ਪਹਿਲਾਂ ਆਓ ਸਾਰੇ ਪ੍ਰੇਮ ਸਤਿਕਾਰ ਦੇ ਨਾਲ ਗੁਰੂ ਸਾਹਿਬ ਨੂੰ ਸੀਸ ਚੁਕਾਉਂਦਿਆਂ ਹੋਇਆਂ ਗੱਜ ਕੇ ਫਤਿਹ ਬੁਲਾਓ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਆਏ ਸਾਲ ਆਪ ਜੀ ਇਤਿਹਾਸ ਸਰਵਣ ਕਰਦੇ ਹੋ ਅੱਠ ਨੌਂ ਮਹੀਨਿਆਂ ਦੇ ਘੇਰੇ 'ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਸਮੇਤ ਸਿੰਘਾਂ ਦੇ ਪਰਿਵਾਰ ਦੇ ਸ਼੍ਰੀ ਅਨੰਦਪੁਰ ਸਾਹਿਬ ਨੂੰ ਘੇਰਾ ਪਾਇਆ ਹੈ ਕਿਵੇਂ ਉਹਨਾਂ ਨੇ ਸਾਧ ਸੰਗਤ ਝੂਠੀਆਂ ਕਸਮਾਂ ਖਾਧੀਆਂ ਹਨ ਆਪੋ ਆਪਣੇ ਧਾਰਮਿਕ ਗ੍ਰੰਥਾਂ ਦੀਆਂ ਅਤੇ ਕਸਮਾਂ ਤੋਂ ਮੁੱਕਰ ਜਾਣਾ ਅਤੇ ਪਾਤਸ਼ਾਹ ਨੇ ਉਹਨਾਂ ਦੇ ਇਤਿਹਾਸਕ ਗ੍ਰੰਥਾਂ ਦਾ ਸਤਿਕਾਰ ਕਰਦਿਆਂ ਹੋਇਆਂ ਸ਼੍ਰੀ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਛੱਡਣਾ ਸ਼੍ਰੀ ਅਨੰਦਪੁਰ ਸਾਹਿਬ ਨੂੰ ਛੱਡ ਕੇ ਮਹਾਰਾਜ ਜਦੋਂ ਸਾਧ ਸੰਗਤ ਸ਼੍ਰੀ ਅਨੰਦਪੁਰ ਸਾਹਿਬ ਦੇ ਕਿਲ੍ਹੇ ਤੋਂ ਬਾਹਰ ਆ ਰਹੇ ਨੇ ਅਤੇ ਖਾਧੀਆਂ ਹੋਈਆਂ ਕਸਮਾਂ ਤੋਂ ਮੁੱਕਰ ਕੇ ਉਹਨਾਂ ਲੋਕਾਂ ਨੇ ਸਮੇਤ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਸ਼ਹੀਦ ਸਾਰੇ ਸਿੰਘਾਂ ਦੇ ਪਰਿਵਾਰ 'ਤੇ ਹਮਲਾ ਧਾਵਾ ਬੋਲ ਦੇਣਾ ਇਹ ਇਤਿਹਾਸ ਦੇ ਵਿੱਚ ਉਹਨਾਂ ਨੂੰ ਸਦਾ ਫਿਟਕਾਰ ਪਾਉਂਦਾ ਹੈ ਜਦੋਂ ਕਸਮਾਂ ਤੋੜੀਆਂ ਗਈਆਂ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਦੇ ਵੱਡੇ ਸਾਹਿਬਜ਼ਾਦੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਭਾਈ ਉਦੇ ਸਿੰਘ ਜੀ
जो सब तो पिछे मुगल फौज का सामना करते हुए ने ते अगे अगे सारे सिंह जा रहे ने घोड़िया ते एक घोड़े उत्ते माता गुजर कौर जी नाल उन्हां दे छोटे साहबजादे हन। गुरु गोबिंद सिंह महाराज दे जदों आनंदपुर साहब तो तुरे ने उस वेले चाल साहबजादे नाल हन, माता गुजर कौर जी नाल हन, गुरु के महल माता सुंदर कौर जी माता साहिब कौर जी नाल हन। ते साध संगत जदों पहुँचदियां सरसा नदी दे कोल पहुँचदे हन उदों तक काफ़ी पिछों फौज चढ़ के आ चुकी है ते उन्हां दा मुकाबला बाबा अजीत सिंह साहिबजादा कर रहे हन, नाल उन्हां दा भाई उदय सिंह जी साथ दे रहे ने। ते सरसा दा साध संगत उस वेले पाणी इतिहास दे बचन हन कि मीह दी शुरुआत हो चुकी है, मीह पैना शुरू हो चुका है उस वेले ते सरसा दे दरिया दा पाणी होर वध चढ़ के एक हड़ दा रूप धारण कर चुका है। इन्हां दिनां विच ठंडियां रातां हन, सिंघां दे कोले कोई पहनण वास्ते गर्म कपड़ा नहीं कोल, ते अठां सत्तां महीनियां दे को रजवी रोटे प्रसादा भी उन्होंने नहीं छकिया। ये नाल तुरे हैं तो गुरु के स्नेह करके गुरु के नाल प्रेम है, गुरु के लिए मर मिटन का जज्बा है उन्होंने अंदर, तो उन्होंने चरणों उत्ते भी नमस्कार है। जे वेख्या जाए तो साध संगत उन्होंने भी पिछे परिवार होंगे, कले कले माँ प्यो का एक एक इकलौता पुत्र भी होणगे कई सिंह, ओ कई अपने बच्चे छड़ के आए ने, जय दादा छड़ के आए ने, घर बार छड़ के आए ने धन गुरु गोबिंद सिंह सच्चे पातशाह महाराज दे नाल। ये गुरु लई प्यार है सब कुछ कुरबान कर देना, जिस प्यारे स्यो नेहो तिस आगै मर चलीऐ, त्रिग जीवन संसार ताकै पाशा जीवना। गुरु गोबिंद सिंह महाराज के किले के अंदर आनंदपुर साहब की जी भीड़ बनी है तो वह सिंघां सूरमिया ने पूरा साथ दिता है, गुरु लई कुरबान हो लई आ चुके ने। तो सरसा के किनारे तो इतिहास दसदा है कि गुरु गोबिंद सिंह महाराज सच्चे पातशाह ने भाई मनी सिंह होना यह हुक्म लगाया कि तुसीं महलां नूं नाल लैके दिल्ली वाले पासे चले जाओ। तकरीबन रात का समय है साध संगत जदों सरसा के किनारे पहुँचे ने, पिछे फौजां चढ़ के आ रही ने, अगे सरसा का पानी है। जदों अमृत वेला होया है ना उस वेले महाराज ने भाई दया सिंह नूं आख्या है, भाई दया सिंह जी तुहानूं याद है कि असीं इस वेले की करदे हुंदे हां? महाराज याद है, महाराज आप जी नितनेम करन वास्ते प्रेर कर रहे हो, आप जी का हुक्म है कि आसा दी वार दा कीर्तन कीता जावे। महाराज ने आख्या बिल्कुल। एक सिंह बोलिया, महाराज जे असी सरसा पार कर लईए तो बेफिक्र हो के असी नितनेम करांगे, अगे पानी बहुत चढ़ता जा रहा है, हौली हौली आपां इहनूं पार कर लईए। पर धन कलगियां वाले पातशाह कहन लगे समा नितनेम दा नहीं खजाउणा, पहला आसा दी वार दा कीर्तन जो रोज दा नितनेम सी उस वेले साध संगत पातशाह ने आख्या सारे सिंह पहला आसा दी वार दे विच हाजरी भरो, नितनेम दी अरदास करके फिर सरसा नूं पार कीता जाएगा। ते होया इसे तरह ही, जिन्नी देर तक आसा दी वार चलती रही बाबा अजीत सिंह जी ते होर सिंह सूरमे दुश्मन नूं नेड़े नहीं आउण दित्ता उन्होंने, पिछे लोहे नाल लोहा खड़क रहा साध संगत। उपरंत इतिहास दे लिखे हुए बोल हन कि महाराज ने हुक्म दिता भी सरसा नूं पार कीता जावे। थोड़ा नेड़े कर
ਅਤੇ ਸਾਧ ਸੰਗਤ ਸਰਸਾ ਨੂੰ ਪਾਰ ਕਰਨ ਲੱਗਿਆਂ ਗੁਰੂ ਸਾਹਿਬ ਦੇ ਕਈ ਜਾਣ ਤੋਂ ਪਿਆਰੇ ਸਿੰਘ ਸਰਸਾ ਦੇ ਵਿੱਚ ਕਈ ਰੁੜ ਗਏ ਸਨ ਉਸ ਵੇਲੇ, ਕਿਉਂਕਿ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਸੀ। ਗੁਰੂ ਸਾਹਿਬ ਦੇ ਗੁਰੂ ਸਾਹਿਬ ਦੇ ਲਿਖੇ ਹੋਏ ਹੱਥੀਂ ਕਈ ਰਚਨਾਵਾਂ, ਕਵੀਆਂ ਦੀਆਂ ਰਚਨਾਵਾਂ ਉਹ ਸਰਸਾ ਦੇ ਪਾਣੀ ਦੇ ਭੇਟ ਹੋ ਚੁੱਕੀਆਂ ਸਨ। ਜਦੋਂ ਸਾਧ ਸੰਗਤ ਸਰਸਾ ਪਾਰ ਕੀਤੀ ਉਦੋਂ ਸਿੰਘਾਂ ਦੀ ਗਿਣਤੀ ਕਾਫੀ ਸੀ। ਸਰਸਾ ਪਾਰ ਕਰਨ ਤੋਂ ਬਾਅਦ ਜਿਹੜੀ ਗਿਣਤੀ ਰਹਿ ਗਈ ਉਹ 40 ਦੱਸੀ ਹੈ। ਦੋ ਸਾਹਿਬਜ਼ਾਦੇ ਹਨ ਅਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਪ ਹਨ ਨਾਲ, ਅਤੇ 40 ਸਿੰਘ ਹਨ ਸਾਧ ਸੰਗਤ। ਮਾਤਾ ਗੁਜਰ ਕੌਰ ਜੀ ਛੋਟੇ ਸਾਹਿਬਜ਼ਾਦਿਆਂ ਨੂੰ ਨਾਲ ਲੈ ਕੇ ਸਰਸਾ ਦੇ ਕੰਢੇ ਕੰਢੇ ਜੰਗਲਾਂ ਵਾਲੇ ਪਾਸੇ ਚਲੇ ਗਏ ਨੇ। ਇੱਥੇ ਪਰਿਵਾਰ ਦਾ ਵਿਛੋੜਾ ਪੈ ਚੁੱਕਿਆ ਹੈ, ਤਿੰਨ ਹਿੱਸੇ ਹੋਏ ਨੇ ਪਰਿਵਾਰ ਦੇ। ਇੱਕ ਦਿੱਲੀ ਵਾਲੇ ਪਾਸੇ ਭੇਜਿਆ ਗਿਆ ਹੈ, ਦੂਸਰਾ ਮਾਤਾ ਗੁਜਰ ਕੌਰ ਜੀ ਛੋਟੇ ਸਾਹਿਬਜ਼ਾਦਿਆਂ ਨੂੰ ਨਾਲ ਲੈ ਕੇ ਜੰਗਲਾਂ ਵਾਲੇ ਪਾਸੇ ਚਲੇ ਗਏ ਨੇ, ਅਤੇ ਤੀਸਰਾ ਜਿਹੜਾ ਹਿੱਸਾ ਹੈ ਉਹਦੇ ਵਿੱਚ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਆਪ ਹਨ, ਨਾਲ ਉਹਨਾਂ ਦੇ ਵੱਡੇ ਸਾਹਿਬਜ਼ਾਦੇ ਹਨ ਬਾਬਾ ਅਜੀਤ ਸਿੰਘ ਜੀ ਅਤੇ ਬਾਬਾ ਜਗਜਾਤ ਸਿੰਘ ਜੀ, ਅਤੇ ਨਾਲ ਹੋਰ ਸਿੰਘ ਹਨ ਪੰਜ ਪਿਆਰੇ ਜਿਨ੍ਹਾਂ ਨੇ ਪਹਿਲੀ ਵਾਰੀ ਅੰਮ੍ਰਿਤ ਪਾਨ ਕੀਤਾ ਸੀ ਸ਼੍ਰੀ ਆਨੰਦਪੁਰ ਸਾਹਿਬ ਦੀ ਪਾਵਨ ਧਰਤੀ 'ਤੇ। ਉਹ ਪੰਜ ਪਿਆਰੇ ਸਿੰਘ ਨਾਲ ਹਨ। ਇੱਥੋਂ ਸਾਧ ਸੰਗਤ ਫਿਰ ਕੁਰਬਾਨੀਆਂ ਦਾ ਵੇਗ ਸ਼ੁਰੂ ਹੁੰਦਾ ਹੈ। ਪਿੱਛੋਂ ਕੁਰਬਾਨੀਆਂ ਹੁੰਦੀਆਂ ਆ ਰਹੀਆਂ ਹਨ, ਸਿੰਘਾਂ ਦਾ ਯੁੱਧ ਹੁੰਦਾ ਆ ਰਿਹਾ ਹੈ, ਕਈ ਸਿੰਘ ਸ਼ਹੀਦ ਹੋ ਰਹੇ ਨੇ ਜੰਗ ਦੇ ਵਿੱਚ। ਸਰਸਾ ਤੋਂ ਚੱਲ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਜਿਹੜੇ ਸਿੰਘ ਸਨ, ਸ਼੍ਰੀ ਚਮਕੌਰ ਸਾਹਿਬ ਦਾ ਸਫ਼ਰ ਹੈ, ਰਸਤੇ ਦਾ ਸਫ਼ਰ ਜਿਹੜਾ ਹੈ ਇਹ ਕੋਈ ਸੌਖਾ ਸਫ਼ਰ ਨਹੀਂ ਸੀ। ਰਸਤੇ ਦੇ ਵਿੱਚ ਵੀ ਮਹਾਰਾਜ ਦੇ ਨਾਲ ਜੰਗ ਜੁੰਦ ਹੁੰਦੇ ਰਹੇ, ਫੌਜਾਂ ਮਿਲਦੀਆਂ ਰਹੀਆਂ, ਕਈ ਜਗ੍ਹਾ ਟੱਕਰ ਆਇਆ ਉਹਨਾਂ ਦਾ। ਰੋਪੜ ਦੇ ਕੋਲ ਜੰਗ ਹੋਈ, ਹੋਰ ਕਈ ਜੰਗਾਂ ਰਸਤੇ 'ਚ ਮਹਾਰਾਜ ਕਰਦੇ ਹੀ ਗਏ, ਅਤੇ ਉਹ ਸਿੰਘ ਕਰ ਰਹੇ ਨੇ ਜਿਨ੍ਹਾਂ ਨੇ ਪਿਛਲੇ 8-9 ਮਹੀਨਿਆਂ ਤੋਂ ਰਜਵਾਂ ਪ੍ਰਸ਼ਾਦਾ ਵੀ ਨਹੀਂ ਛਕਿਆ, ਅਤੇ ਲੜ ਕੌਣ ਰਹੇ ਨੇ? 7-7 6-6 ਫੁੱਟ ਦੇ ਫੌਜ ਦੇ ਜਵਾਨ, ਪੂਰਾ ਪੂਰਾ ਦੁੰਬਾ ਖਾ ਜਾਣ ਵਾਲੇ, ਜਿਹੜੇ ਫੌਜ ਦੇ ਵਿੱਚ ਪੂਰੇ ਐਕਸਪਰਟ ਹਨ, ਬੜੇ ਬੜੇ ਜਰਨੈਲ ਹਨ ਔਰੰਗਜ਼ੇਬ ਦੀ ਫੌਜ ਦੇ ਵਿੱਚ। ਅਤੇ ਇੱਕ ਪਾਸੇ ਭੁੱਖੇ ਪਿਆਸੇ, ਕਈ ਦਿਨਾਂ ਦੇ ਨੀਂਦਰੇ, ਥੱਕੇ ਹੋਏ, ਗੁਰੂ ਸਾਹਿਬ ਦੇ ਪ੍ਰੇਮ ਦੇ ਬੱਝੇ ਹੋਏ ਉਹ ਸਿੰਘ ਉਹਨਾਂ ਦਾ ਮੁਕਾਬਲਾ ਕਰ ਰਹੇ ਨੇ। ਅਤੇ ਜਦੋਂ ਸਾਧ ਸੰਗਤ ਦੇ ਚਮਕੌਰ ਸਾਹਿਬ ਦਾ ਆਪ ਜੀ ਦੇ ਮੈਂ ਸਾਹਮਣੇ ਇਤਿਹਾਸ ਪੇਸ਼ ਕਰਾਂ, ਸ਼੍ਰੀ ਚਮਕੌਰ ਸਾਹਿਬ ਜਦੋਂ ਮਹਾਰਾਜ ਪਹੁੰਚੇ ਹਨ, ਉਸ ਵੇਲੇ ਮਹਾਰਾਜ ਨੇ ਦੂਰੋਂ ਇੱਕ ਕੱਚੀ ਗੜੀ ਵੇਖੀ ਹੈ, ਇੱਕ ਮਹਿਲ ਹੈ ਕਿਸੇ ਦਾ। ਮਹਾਰਾਜ ਨੇ ਆਖਿਆ ਪਤਾ ਕਰੋ ਇਹ ਗੜੀ ਕਿਹਦੀ ਹੈ, ਇਹਦੇ ਵਿੱਚ ਆਪਣਾ ਇੰਤਕਾਹ ਕੀਤਾ ਜਾਵੇ, ਨਿਵਾਸ ਕੀਤਾ ਜਾਵੇ, ਇੱਥੇ ਪੜਾਅ ਕੀਤਾ ਜਾਵੇ ਤਾਂ ਜੋ ਆਉਣ ਵਾਲੀਆਂ ਫੌਜਾਂ ਦੇ ਨਾਲ ਇੱਥੋਂ ਦੰਦ ਖੱਟੇ ਕੀਤੇ ਜਾ ਸਕਣ ਉਹਨਾਂ ਦੇ। ਪਤਾ ਕਰਦਿਆਂ ਸਾਧ ਸੰਗਤ ਦੋ ਭਰਾ ਸਨ ਜਿਨ੍ਹਾਂ ਦੀ ਇਹ ਹਵੇਲੀ ਸੀ, ਜਦੋਂ ਚਮਕੌਰ ਦੀ ਗੜੀ ਜਾਂਦੇ ਹਾਂ। ਜਦੋਂ ਜਾ ਕੇ ਭਾਈ ਦਇਆ ਸਿੰਘ ਨੇ ਉਸ ਗੜੀ ਦੇ ਮਾਲਕ ਨੂੰ ਮਿਲੇ ਵੀ ਤੁਹਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਤੇਰੀ ਗੜੀ ਵਿੱਚ ਪੜਾਅ ਕਰਨਾ ਚਾਹੁੰਦੇ ਨੇ ਸਮੇਤ ਸਿੰਘਾਂ ਦੇ, ਅਤੇ ਸਾਧ ਸੰਗਤ ਉਹ ਹਕੂਮਤ ਤੋਂ ਡਰਿਆ ਹੋਇਆ ਆਖਣ ਲੱਗਾ ਵੀ ਮੇਰੇ ਕੋਲ ਐਡੇ ਮਹਾਨ ਪਾਤਸ਼ਾਹ ਇੱਥੇ ਆਏ ਨੇ ਚੱਲ ਕੇ, ਪਰ ਮੇਰੇ ਕੋਲ ਕੋਈ ਪੈਸਾ ਨਹੀਂ ਉਹਨਾਂ ਨੂੰ ਮੱਥਾ ਟੇਕ ਸਕਾਂ। ਇਹ ਬਹਾਨਾ ਮਾਰਿਆ ਉਹਨੇ ਵੀ ਮੈਂ ਸਾਹਮਣੇ ਨਹੀਂ ਆਉਣਾ ਮਹਾਰਾਜ ਦੇ। ਭਾਈ ਦਇਆ ਸਿੰਘ ਨੇ ਕੋਲੋਂ 5 ਮੋਹਰਾਂ ਦਿੱਤੀਆਂ ਹਨ ਉਹਨੂੰ ਕਿ ਭਾਈ ਆਹ 5 ਮੋਹਰਾਂ ਫੜ, ਤੁਹਾਨੂੰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਨੂੰ ਨਮਸਕਾਰ ਕਰਕੇ ਅਤੇ ਬਚਨ ਬਿਲਾਸ ਕਰ ਅਤੇ ਇਹ ਹਵੇਲੀ ਵਿੱਚ ਪੜਾਅ ਕਰਨਾ ਚਾਹੁੰਦੇ ਨੇ। ਦੂਸਰਾ ਭਰਾ ਸਾਧ ਸੰਗਤ ਰਸਤੇ 'ਚ ਮਿਲਿਆ, ਇਹ ਕਾਫੀ ਵੱਖਰੇ ਵੱਖਰੇ ਇਤਿਹਾਸਕਾਰਾਂ ਨੇ ਆਪੋ ਆਪਣੇ ਵਿਚਾਰ ਦੱਸੇ ਹਨ, ਸੋ ਰਹੋ ਵਿਚਾਰ। ਦੂਸਰੇ ਭਰਾ ਨੇ ਸਾਧ ਸੰਗਤ ਇਸ ਗੱਲ ਦੇ ਵਿੱਚ
हाँ जो हाँ मलाई भी मेरी हवेली दे विच अद्धा हिस्सा है मेरे भरा दे नाल। जे आप जी इत्थे पड़ा करना चाहुंदे हो तो जी आया नूं है, पर मेरे कोल माया नहीं, मैनूं माया जरूर दिओ। महाराज ने 50 मोहरां साध संगत दूसरे भरा नूं दे के वह गढ़ी दे विच निवास किया है समेत सिंघां दे। जिहड़ा बेईमानी सी जिहदे मन दे विच 5 मोहरां दे लई जा के साध संगत फौज दे जरनैलां नूं CID दित्ती भी साडी हवेली दे विच धन गुरु गोबिंद सिंह ने कब्जा कर लिया है, सानूं हवेली चों बाहर कढ दित्ता है, तो आओ आण के इस नाले तो साडी हवेली छड़ा दिओ ते नाले अपने गुरु गोबिंद सिंह नूं फड़ लो जिहनूं लभदे फिरदे हो। इत्थों फिर साध संगत जंग दी आरंभता दा मुढ बजदा है। शाम दा समां है, 40 सिंह महाराज दे नाल हन, साहिबजादा बाबा अजीत सिंह जी कोल हन, बाबा जुझार सिंह कोल हन। संध्या समा हुंदिया ही सारे सिंघां नूं संबोधन हो के महाराज ने कहा भी सिंघो रहिरा साहिब दा समा है। भाई संत सिंह नाम दे सिख नूं महाराज ने हुक्म किया भी रहिरा साहिब दा पाठ सरवण कराया जाए। महाराज ने पाठ सरवण किया है श्री रहिरा साहिब दा। उपरंत सिंघां ने विश्राम किया साध संगत। भाई दया सिंह होनी पातशाह नूं बेनती करदे ने, महाराज आप जी विश्राम करो, असी पहरा दिंदे आ गढ़ी ते खलो के। इदों तक साध संगत गढ़ी दे आसे पासे कोई घेरा नहीं सी। जदों जाके CID दित्ती गई, 10 लख फौज चढ़ के आ गई है, विचे लाहौर दा सूबा चढ़ा के लिया ते नाल सरहंद दा ते होर आसे पासिओं फौजां कट्ठियां हो के 10 लख बनता है। पर पातशाह ने भाई दया सिंघाना नूं आख्या भी तुसीं आराम करो, मैं सिंघां दा आप पहरा देना चाहुंदा खड़ी विच खलो के। तुसीं थक चुके हो मेरे पुत्रो, तुहाडी इम्तिहान तुहाडी प्रीख्या बड़ी वड्डी आउणी है, तुसीं आराम कर लो। महाराज दा हुक्म मन के सिंघां ने आराम किया है ते साध संगत अल्लाह यार खां जोगी ने अपनियां रचनावां दे विच बड़े सोहणे कविता रूप दे विच इतिहास नूं वर्णन किया है। अल्लाह यार खां जोगी लिखदा है भी जदों रात दा समां होया, सिंह विश्राम करदे ने ते गुरु गोबिंद सिंह महाराज आप पहरा दे रहे ने गढ़ी दे बाहर। जदों सिंघां नूं आराम करदिआं वेख्या है ते हाथ साध संगत किसी दे पैर सुजे पए ने, हाथ सुजे पए ने शस्त्र कृपाना चला चला के, महाराज उन्हां दे हाथ चुमदे ने, किसी दा मस्सा पलोसदे ने, सुत्तियां पईआं सिंघां दीआं दस्तारां ढलियां हुंदियां ने, किसी दीआं दस्तारां दमाले सवारे करदे फिरदे ने, रात नूं किसी दे चरणां नूं हाथ ला के वेंदे ने किन्ने फट लगे ने मेरे पुत्तरां दे पैरां दे विच। ते अचनचेत जाग खुलदी है सिंघां दी ते महाराज नूं बेनती करदे ने, महाराज साडे पैरां नूं हाथ ला रहे हो, एडे वड्डे गुनाहगार असीं। महाराज ने आख्या नहीं, मैं इन्हां पैरां नूं हाथ ला के वेख रहा भी इन्हां पैरां ने सवेरे छालां मार मार दुश्मन दे उत्ते पैणा है, एक तेरे पैर सफले हो जाने ने सिंघो, तुहाडे हाथ पैर तुहाडा जीवन सफला हो जाणा, मैं तुहाडे चरणां ते नमस्कार करदा। इन्नी निम्रता है पातशाह दे, ऐसा गुरु है जिहड़े गुरु ने अपनियां रचनावां दे विच लिख दिता है भी खालसा मेरो रूप है खास, खालसे मैं हों करो निवास, जदों गुरियाई ते वड्याई बख्शण ते आए। निम्रता जताउंदिआं होइआं महाराज ने वचन कहे, इन्हीं के कृपा के सजे हम हैं, नहीं मोह सो गरीब करोर परे। मैं अपने सिंघां दी बदौलत ही जाणिआ जांदा हाँ, ये महाराज दे अपनी निम्रता है, सानूं वड्याई बख्शी खालसिआं नूं। उपरंत साध संगत जदों अमृत वेला होया है, महाराज ने नितनेम करन दा आदेश दिता है। एक सिंह नूं महाराज ने हुक्म किया भी गढ़ी दे उतले पासे चढ़ के वेख बाहर दा माहौल की है। जदों एक सिंह जा के गढ़ी दे उपर वेखदा है तो साध संगत आण के पातशाह नूं दस्या, महाराज जिथों तक निगाह पै रही है दूर दूर तक फौज ही फौज दिस रही है, फौज ही फौज। 10 लख का घेरा साध संगत पै चुकया गढ़ी नूं। उस वेले महाराज ने
ਮਹਾਰਾਜ ਦੇ ਚਿਹਰੇ ਦੇ ਉੱਤੇ ਕੋਈ ਚਿੰਤਾ ਨਹੀਂ, ਕੋਈ ਫਿਕਰ ਨਹੀਂ, ਉਹੀ ਜਲ ਹੋ ਜਲਾਲ ਹੈ, ਉਹੀ ਨੂਰ ਹੈ ਮਹਾਰਾਜ ਦੇ ਚਿਹਰੇ ਦੇ ਉੱਤੇ। ਬਾਦਸ਼ਾਹ ਨੇ ਉਸ ਵੇਲੇ ਸਿੰਘਾਂ ਨੂੰ ਹੁਕਮ ਕੀਤਾ ਹੈ ਵੀ ਤਿਆਰ ਪਰ ਤਿਆਰ ਹੋ ਜਾਓ, ਪੁੱਤਰੋ ਤੁਹਾਡੇ ਇਮਤਿਹਾਨ ਦਾ ਸਮਾਂ ਆ ਚੁੱਕਿਆ ਹੈ। ਮੇਰੀ ਇੱਕ ਗੱਲ ਯਾਦ ਰੱਖਣਾ, ਰਣ ਤੱਤੇ ਦੇ ਵਿੱਚ ਜੂਝਣ ਦਾ ਸਮਾਂ ਹੈ। ਜੰਗ ਦੇ ਮੈਦਾਨ ਦੇ ਵਿੱਚ ਇਹ ਗੱਲ ਯਾਦ ਰੱਖਣੀ ਵੀ ਦੁਸ਼ਮਣ ਦੇ ਸਾਹਮਣੇ ਹੋ ਕੇ ਤੁਸੀਂ ਸ਼ਹੀਦ ਹੋਣਾ ਹੈ, ਪਿੱਠ ਵਿਖਾ ਕੇ ਭੱਜਣਾ ਨਹੀਂ। ਅੱਜ ਤੁਸੀਂ ਸਾਹਮਣੇ ਹੋ ਕੇ ਜੇ ਸ਼ਹੀਦੀਆਂ ਪਾ ਗਏ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਿੱਖੀ ਚੜ੍ਹਦੀ ਕਲਾ ਦੇ ਨਾਲ ਰਹੇਗੀ ਨਹੀਂ, ਅਤੇ ਸਿੱਖੀ ਦਾ ਨਾਮੋ ਨਿਸ਼ਾਨ ਮਿਟ ਜਾਵੇਗਾ ਜੇ ਅੱਜ ਤੁਸੀਂ ਪਿੱਠ ਵਿਖਾ ਕੇ ਭੱਜ ਗਏ ਤਾਂ। ਅਤੇ ਸਾਧ ਸੰਗਤ ਬੋਲੇ ਸੋਹਣੇ ਹਾਲ ਅਤੇ ਸਤਿ ਸ਼੍ਰੀ ਅਕਾਲ ਦੇ ਜਕਾਰਿਆਂ ਦੇ ਨਾਲ ਸਿੰਘਾਂ ਨੇ ਪ੍ਰਵਾਨਗੀ ਦਿੱਤੀ, ਹਮਾਇਤ ਜਿਤਾਈ, ਮਹਾਰਾਜ ਤੁਹਾਡੇ ਹੁਕਮਾਂ ਦੇ ਅੱਗੇ ਸੀਸ ਝੁਕਦਾ ਹੈ, ਜੋ ਬਚਨ ਆਪ ਜੀ ਨੇ ਕਹੇ ਹਨ ਕੋਸ਼ਿਸ਼ ਕਰਾਂਗੇ ਚੜ੍ਹਦੀ ਕਲਾ ਦੇ ਨਾਲ ਸੂਰਮ ਗਤੀ ਦੇ ਨਾਲ ਸ਼ਹੀਦੀਆਂ ਪ੍ਰਾਪਤ ਕਰ ਸਕੀਏ। ਅਤੇ ਉਸ ਵੇਲੇ ਸਾਧ ਸੰਗਤ ਖਵਾਜਾ ਮਰਦੂਦ ਜੋ ਜਰਨੈਲ ਸੀ ਫੌਜਾਂ ਦਾ ਮੇਨ ਮੁਖੀਆ ਜੋ ਜਰਨੈਲਾਂ ਦੇ ਵਿੱਚੋਂ ਇੱਕ ਸੀ, ਉਸ ਵੇਲੇ ਉਹਨੇ ਆਪਣੇ ਕੁਝ ਜਰਨੈਲਾਂ ਨੂੰ ਹੁਕਮ ਕੀਤਾ ਵੀ ਜਾਓ ਵੇਖੋ ਗੜੀ ਦੇ ਅੰਦਰ ਕਿੰਨੇ ਕੁ ਬੰਦੇ ਹਨ, ਅੰਦਰ ਪਤਾ ਕੀਤਾ ਜਾਵੇ। ਅਤੇ ਪਹਿਲਾ ਸਾਧ ਸੰਗਤ ਜਿਹੜਾ ਉਹਨੇ ਭੇਜਿਆ ਹੈ ਸਿਪਾਹੀ ਅੰਦਰ, ਨਾਰ ਖਾਂ ਉਹਦਾ ਨਾਂ ਹੈ ਜਰਨੈਲ ਦਾ, ਉਹ ਪੌੜੀ ਲਾ ਕੇ ਸਾਧ ਸੰਗਤ ਅੰਦਰਲੀ CID ਪਤਾ ਕਰਨ ਵਾਸਤੇ ਤਾਂ ਚੜਿਆ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੱਥੇ ਵਿੱਚੋਂ ਤੀਰ ਕੱਢ ਕੇ ਕਮਾਨ ਦੀ ਤੰਦੀ ਉੱਤੇ ਚੜ੍ਹ ਕੇ ਉਹਦੇ ਸਿਰ ਦੇ ਵਿੱਚ ਸਾਧ ਸੰਗਤ ਮਾਰ ਕੇ ਉਹਨੂੰ ਉੱਥੇ ਥਾਂ ਹੀ ਮਾਰ ਦਿੱਤਾ। ਅਤੇ ਨਾਲ ਦੇ ਜਿਹੜੇ ਪਿੱਛੇ ਸਨ ਵੇਖ ਕੇ ਹੈਰਾਨ ਹੋ ਗਏ ਵੀ ਤੀਰ ਆਇਆ ਕਿੱਧਰੋਂ ਹੈ, ਕਿਸੇ ਨੂੰ ਪਤਾ ਨਾ ਲੱਗਾ ਵੀ ਤੀਰ ਆਇਆ ਕਿੱਧਰੋਂ ਦੀ ਹੈ। ਦੂਸਰੀ ਵਾਰੀ ਖਵਾਜਾ ਮਰਦੂਦ ਨੇ ਗਨੀ ਖਾਂ ਨਾਮ ਦੇ ਜਰਨੈਲ ਨੂੰ ਹੁਕਮ ਕੀਤਾ ਵੀ ਤੂੰ ਹੁਣ ਜਾ ਅੰਦਰ ਵੇਖ ਕੇ ਆ ਕਿੰਨੇ ਬੰਦੇ ਨੇ ਅੰਦਰ। ਅਤੇ ਸਾਧ ਸੰਗਤ ਗਨੀ ਖਾਂ ਕਦੇ ਸੱਜੇ ਵਹਿੰਦਾ ਅਤੇ ਕਦੇ ਖੱਬੇ ਵਹਿੰਦਾ ਵੀ ਮੈਂ ਜਾਵਾਂ ਕਿ ਕੋਈ ਹੋਰ ਜਾਵੇ। ਕਿੰਨਾ ਪ੍ਰਭਾਵ ਹੈ ਉਹਨਾਂ ਸਿੰਘਾਂ ਦਾ, ਕਿਸੇ ਦੀ ਜ਼ਰੂਰਤ ਨਹੀਂ ਪੈ ਰਹੀ ਵੀ ਅੰਦਰ ਜਾ ਕੇ CID ਵੀ ਕਰ ਸਕਣ ਉਹਨਾਂ ਦੀ। ਗਨੀ ਖਾਂ ਨੇ ਹਿੰਮਤ ਨੂੰ ਥੋੜ੍ਹਾ ਜਿਹਾ ਆਪਣੇ ਆਪ ਨੂੰ ਸਮਝਾਉਂਦਿਆਂ ਹੋਇਆਂ ਹਿੰਮਤ ਵਿਖਾਉਂਦਿਆਂ ਜਦੋਂ ਪੌੜੀ ਲਾ ਕੇ ਦੂਜੀ ਵਾਰੀ ਸਾਧ ਸੰਗਤ ਅੰਦਰ ਵੜਨ ਦੀ ਕੋਸ਼ਿਸ਼ ਕਰਨ ਲੱਗਾ ਤਾਂ ਮਹਾਰਾਜ ਨੇ ਦੂਸਰਾ ਤੀਰ ਉਹਦੇ ਸਿਰ ਵਿੱਚ ਮਾਰਿਆ ਹੈ, ਉਹ ਵੀ ਥਾਂ ਖਤਮ ਹੋ ਗਿਆ ਉੱਥੇ। ਤੀਸਰੀ ਵਾਰੀ ਖਵਾਜਾ ਮਰਦੂਦ ਨੇ ਆਪ ਫੈਸਲਾ ਕੀਤਾ ਜਾਣ ਦਾ, ਪਰ ਪੌੜੀ ਲਾ ਕੇ ਮੌਤ ਕਿਹਨੂੰ ਨੇ ਪਿਆਰੀ ਸਾਧ ਸੰਗਤ, ਅੱਧ ਦੇ ਵਿੱਚੋਂ ਹੀ ਮੁੜ ਆਇਆ। ਮਹਾਰਾਜ ਨੇ ਜ਼ਫਰਨਾਮਾ ਜਿਹੜਾ ਲਿਖਿਆ ਸੀ ਨਾ ਔਰੰਗਜ਼ੇਬ ਨੂੰ, ਉਹਦੇ ਵਿੱਚ ਇਹ ਸਾਰਾ ਯੁੱਧ ਮਹਾਰਾਜ ਨੇ ਆਪ ਲਿਖਿਆ ਹੈ ਵੀ ਉੱਥੇ ਕੀ ਹੋਇਆ। ਇਹ ਜਿਹੜਾ ਆਪ ਜੀ ਦੇ ਮੈਂ ਸਨਮੁੱਖ ਇਤਿਹਾਸ ਪੇਸ਼ ਕਰ ਰਿਹਾ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪ ਲਿਖਿਆ ਹੈ ਜ਼ਫਰਨਾਮੇ ਦੇ ਵਿੱਚ ਵੀ ਇਹ ਕੁਝ ਹੋਇਆ ਸੀ ਉੱਥੇ ਔਰੰਗਜ਼ੇਬ ਨੂੰ ਦੱਸਦਿਆਂ, ਜਿਹਨੂੰ ਪੜ੍ਹ ਕੇ ਔਰੰਗਜ਼ੇਬ ਨੇ ਸ਼ਰਮਸਾਰ ਹੋ ਕੇ ਸਾਧ ਸੰਗਤ ਆਤਮ ਹੱਤਿਆ ਕਰ ਲਈ ਸੀ। ਬਾਅਦ ਵਿੱਚ ਮਹਾਰਾਜ ਨੇ ਲਿਖਿਆ ਵੀ ਤੇਰੇ ਦੋ ਜਰਨੈਲ ਨਾਰ ਖਾਂ ਅਤੇ ਗਨੀ ਖਾਂ ਆਏ ਸਨ, ਉਹਨਾਂ ਨੂੰ ਮੈਂ ਦੋ ਤੀਰਾਂ ਦੇ ਨਾਲ ਨਵਾਜਿਆ। ਤੇਰਾ ਖਵਾਜਾ ਮਰਦੂਦ ਉਹ ਮਰਦ ਨਹੀਂ, ਉਹਦੇ ਕਾਇਰ ਨਿਕਲਿਆ ਜਿਹੜਾ ਪੌੜੀ ਲਾ ਕੇ ਤਾਂ ਤੇ ਚੜ੍ਹਨ ਲੱਗਾ ਸੀ, ਰਸਤੇ ਵਿੱਚੋਂ ਮੁੜ ਗਿਆ, ਜੇ ਤਾਂ ਸਾਹਮਣੇ ਆ ਜਾਂਦਾ ਤਾਂ ਇੱਕ ਤੀਰ ਮੈਂ ਉਹਨੂੰ ਵੀ ਬਖਸ਼ ਦਿੰਦਾ, ਪਰ ਉਹਦੀ ਕਿਸਮਤ ਮਾੜੀ। ਅਤੇ ਸਾਧ ਸੰਗਤ ਪਤਾ ਲੱਗਾ ਵੀ ਅੰਦਰ 40 ਤੋਂ 45 ਸਿੰਘ ਨੇ ਅਤੇ ਇੱਕ ਦੂਜੇ ਨਾਲ ਵੇਖ ਕੇ ਮਖੌਲ ਕਰਦੇ ਨੇ ਵੀ ਜਿੰਨੇ ਅਸੀਂ ਇੱਥੇ ਮੌਜੂਦ ਹਾਂ 10 ਲੱਖ, ਜੇ ਹੱਥ ਦੇ ਵਿੱਚ ਥੋੜ੍ਹੀ ਥੋੜ੍ਹੀ ਮਿੱਟੀ ਵੀ ਇੱਕ ਹੱਥ 'ਚ ਫੜ ਕੇ ਇਹਨਾਂ ਦੇ ਉੱਤੇ ਸੁੱਟੀਏ ਤਾਂ ਥੱਲੇ ਆਣਗੇ ਦੱਬ ਜਾਣਗੇ, ਇੰਨੀ ਗਿਣਤੀ ਹੈ ਸਾਡੀ, ਇਹ 40 ਨੇ। ਕੋਈ ਆਂਦਾ ਮੈਂ ਤਾਂ ਇਹਨਾਂ ਨੂੰ ਹੱਥੋਂ ਅਸੀਂ ਫੜ ਲੈਣਾ, ਕੋਈ ਕਿਸੇ ਤਰ੍ਹਾਂ ਮਖੌਲ ਕਰ ਰਿਹਾ, ਕੋਈ ਕਿਸੇ ਤਰ੍ਹਾਂ ਗੱਲਾਂ ਕਹਿ ਰਿਹਾ। ਅਤੇ ਉਸ ਵੇਲੇ ਸਾਧ ਸੰਗਤ ਜਦੋਂ ਉਹਨਾਂ ਨੇ ਇੱਕਦਮ ਹੱਲਾ ਬੋਲਿਆ ਵੀ ਸਾਰੇ ਹੱਥੋਂ ਹੱਥੀਂ ਜਾ ਕੇ ਅਤੇ ਗੜੀ ਦੇ ਉੱਪਰੋਂ ਦੀ ਚੜ੍ਹ ਕੇ ਅਤੇ ਇਹਨਾਂ ਨੂੰ ਹੱਥੋਂ ਹੱਥੀਂ ਦੀ ਜੰਗ ਦੇ ਨਾਲ ਫੜ ਲਿਆ ਜਾਵੇ, ਉਸ ਵੇਲੇ ਜਦੋਂ ਉਹਨਾਂ ਦੇ ਅਲੀ ਅਲੀ ਦੇ ਨਾਅਰੇ ਸੁਣੇ ਮਹਾਰਾਜ ਨੇ ਅੰਦਰ ਆਉਂਦਿਆਂ ਵੀ ਗੜੀ ਵੱਲ ਵੱਧ ਰਹੇ ਹਨ, ਸਿੰਘਾਂ ਨੇ ਆਣ ਕੇ ਦੱਸਿਆ ਮਹਾਰਾਜ
ਇਕੱਠੇ ਹੋ ਕੇ ਹਮਲਾ ਕਰ ਰਹੇ ਨੇ ਗੜੀ ਦੇ ਉੱਤੇ, ਕੀ ਕੀਤਾ ਜਾਵੇ, ਕੀ ਹੁਕਮ ਹੈ ਸਾਡੇ ਲਈ? ਅਤੇ ਇਤਿਹਾਸ ਲਿਖਦਾ ਸਾਧ ਸੰਗਤ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਫਿਰ ਇੱਕ ਤੀਰ ਕੱਢਿਆ ਪੱਥੇ ਦੇ ਵਿੱਚੋਂ, ਸਤਨਾਮ ਵਾਹਿਗੁਰੂ ਕਹਿ ਕੇ ਉਹ ਜਦੋਂ ਚਲਾਇਆ ਨਾ ਕਮਾਨ ਦੇ ਨਾਲ, ਅਤੇ ਉਹ ਤੀਰ ਸਾਧ ਸੰਗਤ 10,000 ਨੂੰ ਚੀਰਦਾ ਹੋਇਆ ਜਾ ਕੇ ਸ਼ਾਂਤ ਹੋਇਆ। ਆਖੋ ਸਤਨਾਮ ਸ੍ਰੀ। ਫੌਜ ਦੇ ਵਿੱਚ ਹਲਚਲ ਮੱਚ ਗਈ, ਇਹ ਕਿੱਥੋਂ ਇੱਕ ਤੀਰ ਆਇਆ ਹੈ ਅਤੇ 10,000 ਬੰਦਿਆਂ ਨੂੰ ਮਾਰ ਕੇ ਕਿੱਧਰ ਚਲਾ ਗਿਆ? ਦੂਸਰੀ ਵਾਰੀ ਫਿਰ ਮਹਾਰਾਜ ਨੇ ਦੂਸਰਾ ਤੀਰ ਕੱਢਿਆ ਅਤੇ ਫਿਰ 10,000 ਦੇ ਵਿੱਚੋਂ ਚੀਰ ਕੇ ਸਾਧ ਸੰਗਤ 20,000 ਫੌਜ ਇੱਕਦਮ ਮਰੀ ਗਈ, ਉਹਨਾਂ ਦੀ ਪੈਰ ਉਖੜ ਗਏ ਫੌਜ ਦੇ। ਇੱਕਦਮ ਖਵਾਜਾ ਮਰਦੂਦ ਨੇ ਹੁਕਮ ਕੀਤਾ ਕਿ ਫੌਜ ਨੂੰ ਪਿੱਛੇ ਹਟਾਓ। ਵਜ਼ੀਰ ਖਾਂ ਸੂਬਾ ਸਰਹੰਦ ਨੇ ਆਖਿਆ ਫੌਜ ਪਿੱਛੇ ਹਟਾ ਲਓ, ਬੰਦੇ ਮਰ ਰਹੇ ਨੇ, ਕਿੱਥੋਂ ਆ ਰਿਹਾ ਤੀਰ? ਇੱਕ ਤੀਰ ਇੱਕ ਬੰਦਿਆਂ ਦਾ ਇੰਨਾ ਨੁਕਸਾਨ ਕਿਵੇਂ ਕਰ ਸਕਦਾ? ਹੈਰਾਨ ਨੇ ਸਾਰੇ। ਇੱਕ ਤੀਰ ਸਾਧ ਸੰਗਤ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਦੋਂ ਚਲਾਇਆ ਕਰਦੇ ਸਨ, 5 ਬੰਦਿਆਂ ਦੇ ਵਿੱਚੋਂ ਲੰਘ ਜਾਇਆ ਕਰਦਾ ਸੀ ਉਹ। ਇਹ ਮਹਾਰਾਜ ਦੀ ਆਪਣੀ ਪਾਤਸ਼ਾਹੀ ਵਡਿਆਈ ਹੈ, ਮਹਾਰਾਜ ਦੀ ਆਪਣੀ ਖੇਡ ਹੈ। ਬਾਅਦ ਵਿੱਚ ਸਾਧ ਸੰਗਤ ਉਹਨਾਂ ਨੇ ਨੀਤੀ ਕਰਨੀ ਸ਼ੁਰੂ ਕਰ ਦਿੱਤੀ ਹੈ ਵੀ ਯੁੱਧ ਕਿਵੇਂ ਕੀਤਾ ਜਾਵੇ। ਇਹਨਾਂ ਦੇ ਕੋਲ ਤਾਂ ਤੀਰ ਐਸੇ ਨੇ ਜਿਹੜੇ ਇੱਕ ਮਾਰਦੇ ਨੇ ਅਤੇ 10-20,000 ਬੰਦਿਆਂ ਨੂੰ ਖਤਮ ਕਰ ਦਿੰਦੇ ਨੇ। ਉਸ ਵੇਲੇ ਯੁੱਧ ਦੀ ਨੀਤੀ ਉਹਨਾਂ ਨੇ ਬੰਨ੍ਹੀ ਹੈ ਵੀ ਕਿਵੇਂ ਤਰਤੀਬ ਦੇ ਨਾਲ ਇਸ ਗੜੀ ਦੇ ਵਿੱਚ ਦਾਖਲ ਹੋਇਆ ਜਾ ਸਕਦਾ। ਉਸ ਵੇਲੇ ਸਾਧ ਸੰਗਤ ਬਾਹਰੋਂ ਸ਼ਸਤਰਾਂ ਦੇ ਨਾਲ ਸ਼ਸਤਰ ਮਰਾ ਕੇ, ਕਿਰਪਾਨਾਂ ਨਾਲ ਕਿਰਪਾਨਾਂ ਦਾ ਖੜਾ ਕਰਵਾ ਕੇ, ਗੋਲੀਆਂ ਬੰਦੂਕਾਂ ਦੇ ਪਟਾਕੇ ਪਰਵਾ ਕੇ ਅਤੇ ਪ੍ਰਭਾਵ ਪਾਉਣਾ ਚਾਹੁੰਦੇ ਨੇ ਵੀ ਅਸੀਂ ਇੰਨੇ ਜਾਣੇ ਹਾਂ ਬਾਹਰ। ਪਰ ਕਿਹਨਾਂ ਨੂੰ ਡਰਾ ਰਹੇ ਨੇ? ਜਿਨ੍ਹਾਂ ਨੇ ਅੰਮ੍ਰਿਤ ਛਕਣ ਵੇਲੇ ਸਿਰ ਪਹਿਲਾਂ ਹੀ ਗੁਰੂ ਸਾਹਿਬ ਨੂੰ ਅਰਪਣ ਕਰ ਦਿੱਤਾ ਹੈ। ਤੁਹਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਫਿਰ ਹੁਕਮ ਕੀਤਾ ਹੈ, ਖਾਲਸਾ ਜੀ ਸਮਾਂ ਆ ਚੁੱਕਿਆ ਹੈ, ਹੁਣ ਸ਼ਹੀਦੀਆਂ ਪਾਉਣ ਦਾ ਸਮਾਂ ਹੈ। ਆਪਣੇ ਅੰਦਰੋਂ ਉਸ ਸੁਰਮਗਤੀ ਨੂੰ ਵਿਖਾਉਣ ਦਾ ਸਮਾਂ ਹੈ। ਇਹ ਬਾਹਰੋਂ ਇਹਨਾਂ ਦੀ ਹਿੰਮਤ ਇੰਨੀ ਵੱਧ ਚੁੱਕੀ ਹੈ ਵੀ ਗੜੀ ਦਾ ਪੌੜੀ ਲਾ ਕੇ ਅੰਦਰ ਦਾਖਲ ਹੋਣਾ ਚਾਹੁੰਦੇ ਨੇ। ਉਸ ਵੇਲੇ 5 ਪਿਆਰਿਆਂ ਦੇ ਵਿੱਚੋਂ ਸਭ ਤੋਂ ਪਹਿਲਾਂ ਜੇ ਸਾਹਮਣੇ ਸਿੰਘ ਕੋਈ ਆਇਆ ਤਾਂ ਸਾਧ ਸੰਗਤ ਭਾਈ ਹਿੰਮਤ ਸਿੰਘ, ਜਿਨ੍ਹਾਂ ਨੇ ਸ਼੍ਰੀ ਅਨੰਦਪੁਰ ਸਾਹਿਬ ਗੁਰੂ ਸਾਹਿਬ ਨੂੰ ਸੀਸ ਅਰਪਣ ਕੀਤਾ ਸੀ, ਪਹਿਲੀ ਵਾਰੀ ਅੰਮ੍ਰਿਤ ਛਕਿਆ, ਆਣ ਕੇ ਬੇਨਤੀ ਕੀਤੀ, ਮਹਾਰਾਜ ਮੈਨੂੰ ਹੁਕਮ ਕਰੋ, ਜੇ ਇਹ ਹਿੰਮਤ ਵਿਖਾ ਰਹੇ ਨੇ ਤਾਂ ਤੁਸੀਂ ਆਪਣੀ ਹਿੰਮਤ ਨੂੰ ਭੇਜੋ ਤਾਂ ਜੋ ਮੈਂ ਇਹਨਾਂ ਦੇ ਨਾਲ ਲੋਹਾ ਨਾਲ ਲੋਹਾ ਲੈ ਸਕਾਂ। ਤੁਹਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ 5 ਸਿੰਘ ਨਾਲ ਭੇਜੇ ਹਨ ਸਾਧ ਸੰਗਤ। ਗੜੀ ਦੇ ਦਰਵਾਜ਼ਾ ਖੋਲ੍ਹਣ ਦੀ ਡਿਊਟੀ ਲੱਗੀ ਹੈ ਭਾਈ ਜੀਵਨ ਸਿੰਘ ਦੀ, ਜਿਨ੍ਹਾਂ ਨੂੰ ਭਾਈ ਜੈਤਾ ਨੇ ਅਸੀਂ ਜਕਾਰਿਆਂ ਦੀ ਗੂੰਜ ਦੇ ਨਾਲ ਸਾਧ ਸੰਗਤ ਭਾਈ ਹਿੰਮਤ ਸਿੰਘ ਜੀ 5 ਸਿੰਘਾਂ ਸਮੇਤ ਘੋੜਿਆਂ 'ਤੇ ਸਵਾਰ ਹੋ ਕੇ ਬੋਲੇ ਸੋਨਿਹਾਲ ਸਤਿ ਸ੍ਰੀ ਅਕਾਲ ਦੇ ਜਕਾਰੇ ਲਾਉਂਦੇ ਜਾ ਰਣਤੱਤੇ ਵਿੱਚ ਐਂਟਰ ਹੋ ਗਏ ਨੇ। ਅਤੇ ਸਾਧ ਸਿੰਘ ਜਿੱਧਰੋਂ ਲੰਘਦੇ ਜਾਂਦੇ ਨੇ ਧੂੜ ਉੱਡ ਰਹੀ ਹੈ ਅਸਮਾਨ ਨੂੰ, ਅਕਾਲ ਅਕਾਲ ਦੇ ਜਕਾਰੇ ਲੱਗ ਰਹੇ ਨੇ। ਜਿੱਥੋਂ ਗੁਰੂ ਕੇ ਸਿੰਘ ਲੰਘ ਜਾਂਦੇ ਨੇ ਧੜ ਵੱਖਰੇ ਹੋ ਜਾਂਦੇ ਨੇ, ਧੌਣਾਂ ਜ਼ਮੀਨ 'ਤੇ ਡਿੱਗੀਆਂ ਜਾ ਰਹੀਆਂ ਨੇ। ਉਸ ਵੇਲੇ ਆਹੋ ਹੀ ਲੱਗਦੇ ਨੇ ਜਿੱਥੋਂ ਲੰਘਦੇ ਜਾਂਦੇ ਨੇ। ਫੌਜ ਹੈਰਾਨ ਹੋ ਗਈ ਹੈ ਵੀ ਕਿਹੜੇ ਬੰਦੇ ਨੇ, ਕਿੰਨੇ ਕੁ ਬੰਦੇ ਆਏ ਹਨ ਅੰਦਰੋਂ। ਇੱਕਦਮ ਭਗਦੜ ਮੱਚ ਗਈ, ਕਾਫੀ ਫੌਜਾਂ ਦਾ ਨੁਕਸਾਨ ਹੋਇਆ ਅਤੇ ਲਾਸਟ ਦੇ ਵਿੱਚ ਸਾਧ ਸੰਗਤ ਭਾਈ ਹਿੰਮਤ ਸਿੰਘ ਹੋਣਾ ਦੇ ਉੱਤੇ ਕਾਫੀ ਫੱਟ ਵੱਜੇ ਸਰੀਰ ਦੇ ਅਤੇ ਸ਼ਹੀਦੀ ਪ੍ਰਾਪਤ ਹੋ ਗਏ ਅਤੇ ਸੱਚਖੰਡ ਨੂੰ ਚਲੇ ਗਏ। ਪਹਿਲੇ ਜਥੇ ਨੇ ਇੱਕ ਵਾਰੀ ਸਾਧ ਸੰਗਤ 10,00,000 ਫੌਜ ਦੇ ਪੈਰ ਉਖੇੜ ਦਿੱਤੇ ਸਨ ਅਤੇ ਉਹਨਾਂ ਨੂੰ ਪਤਾ ਲੱਗ ਗਿਆ ਵੀ ਜਿਹੜੇ ਅੰਦਰ ਸਨ, ਜਿਨ੍ਹਾਂ ਨੂੰ ਅਸੀਂ ਮਜ਼ਾਕ ਕਰਦੇ ਹਾਂ ਵੀ ਇਹ ਲਤਾੜੇ ਦੇ ਨੀਚ ਲੋਕ, ਜਿਨ੍ਹਾਂ ਨੂੰ ਫੜ ਕੇ ਗੁਰੂ ਗੋਬਿੰਦ ਸਿੰਘ ਨੇ ਕਿਰਪਾਨਾਂ ਪਵਾ ਦਿੱਤੀਆਂ ਨੇ, ਇਹ ਸਾਡਾ ਮੁਕਾਬਲਾ ਕਿੱਥੇ ਕਰ ਲੈਣਗੇ? ਇਹ 5 ਹੀ ਅੰਦਰੋਂ ਆਏ ਨੇ ਅਤੇ 10-15,000 ਬੰਦੇ ਨੂੰ ਮਾਰ ਕੇ ਫਿਰ ਠੰਡੇ ਹੋਏ ਨੇ, ਇਹ ਕੋਈ ਆਮ ਬੰਦੇ ਨਹੀਂ। ਹੋਰ ਸਖਤਾਈ ਦੇ ਨਾਲ ਸਾਧ ਸੰਗਤ ਸੁਚੇਤ ਹੋ ਗਏ ਨੇ। ਦੂਸਰਾ ਜਥਾ ਭਾਈ ਮੋਹਕਮ ਸਿੰਘ 5 ਪਿਆਰਿਆਂ ਦੇ ਵਿੱਚੋਂ ਮਹਾਰਾਜ ਨੇ 5 ਸਿੰਘ ਨਾਲ ਦੇ ਕੇ ਤੋਰਿਆ ਹੈ। ਜਦੋਂ ਦੂਸਰਾ ਜਥਾ ਗਿਆ ਹੈ ਸਾਧ ਸੰਗਤ ਸੈਂਕੜੇ ਹਜ਼ਾਰਾਂ ਨੂੰ ਮਾਰਦਿਆ ਹੋਇਆ ਵੀ ਉਹ ਸਿੰਘ ਸ਼ਹੀਦੀ ਪ੍ਰਾਪਤ ਕਰ ਗਏ। ਤੀਸਰਾ ਜਥਾ ਸਾਧ ਸੰਗਤ ਬਾਬਾ ਅਜੀਤ ਸਿੰਘ ਸਾਹਿਬਜ਼ਾਦੇ ਹੁਣਾਂ ਨੇ ਜਾ ਕੇ ਬੇਨਤੀ ਕੀਤੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ, ਮਹਾਰਾਜ
ਪਾਉਂਟਾ ਸਾਹਿਬ ਦੀ ਧਰਤੀ 'ਤੇ ਜਦੋਂ ਮੇਰਾ ਜਨਮ ਹੋਇਆ ਸੀ, ਮੈਨੂੰ ਦੱਸਿਆ ਹੈ ਲੋਕਾਂ ਨੇ ਵੀ ਤੁਸੀਂ ਮੇਰਾ ਨਾਮ ਅਜੀਤ ਰੱਖਿਆ ਸੀ। ਭੰਗਾਣੀ ਦਾ ਯੁੱਧ ਜਿੱਤ ਕੇ ਆਏ ਸੋ ਅਤੇ ਖੁਸ਼ੀ ਦੇ ਵਿੱਚ ਮੇਰਾ ਨਾਮ ਅਜੀਤ ਸਿੰਘ ਰੱਖਿਆ। ਮੇਰੇ 'ਤੇ ਕਿਰਪਾ ਕਰੋ, ਮੈਨੂੰ ਰਣਤੱਤੇ ਵਿੱਚ ਜਾਣ ਦਾ ਆਦੇਸ਼ ਦਿਓ, ਹੁਕਮ ਦਿਓ। ਅਤੇ ਮਹਾਰਾਜ ਬੜੇ ਪ੍ਰਸੰਨ ਹੋਏ, ਕਹਿਣ ਲੱਗੇ ਆਵਾਜ਼ ਨਹੀਂ ਮਾਰਨੀ ਪਈ, ਇਤਿਹਾਸ ਲਿਖਿਆ ਜਾਵੇਗਾ ਵੀ ਅਜੀਤ ਸਿੰਘ ਖੁਦ ਚੱਲ ਕੇ ਆਇਆ ਹੈ। ਮਹਾਰਾਜ ਨੇ ਥਾਪੜਾ ਦਿੰਦਿਆਂ ਹੋਇਆਂ ਬਾਬਾ ਅਜੀਤ ਸਿੰਘ ਨੂੰ ਦੋ ਤਿੰਨ ਗੱਲਾਂ ਕਹੀਆਂ। ਕਹਿਣ ਲੱਗੇ ਅਜੀਤ ਸਿੰਘ, ਉਸ ਵੇਲੇ ਮਹਾਰਾਜ ਨੇ ਛਾਤੀ ਮਿਣੀ ਹੈ ਸਾਧ ਸੰਗਤ ਬਾਬਾ ਅਜੀਤ ਸਿੰਘ ਦੀ, ਸਾਹਿਬਜ਼ਾਦਿਆਂ ਦੀ। ਕਹਿਣ ਲੱਗੇ ਮੇਰੀ ਖੁਆਇਸ਼ ਹੈ ਮੇਰੀ ਤੁਝ ਬਰਸ਼ੀ ਖਾਤੇ ਹੋਏ ਦੇਖੂੰ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪਤਾ ਹੈ ਕਿ ਬਾਬਾ ਅਜੀਤ ਸਿੰਘ ਦੇ ਛਾਤੀ ਦੇ ਵਿੱਚ ਬਰਸ਼ਾ ਵੱਜਣਾ ਹੈ। ਕਹਿਣ ਲੱਗੇ ਪੁੱਤਰਾ, ਜਦੋਂ ਤੇਰੇ ਸਰੀਰ 'ਤੇ ਫੱਟ ਵੱਜਣ, ਮੇਰੀ ਆਖਰੀ ਇੱਛਾ ਹੈ ਵੀ ਤੇਰਾ ਮੁੱਖ ਮੇਰੇ ਵੱਲ ਹੋਵੇ ਤਾਂ ਜੋ ਮੈਂ ਵੇਖ ਸਕਾਂ ਕਿ ਮੇਰੇ ਪੁੱਤਰ ਦੇ ਸਰੀਰ ਦੇ ਉੱਤੇ ਕਿੰਨੇ ਫੱਟ ਤੀਰ ਗੋਲੀਆਂ ਵੱਜੀਆਂ ਨੇ, ਤਾਂ ਜੋ ਮੇਰੀ ਦਿੱਤੀ ਹੋਈ ਸਿੱਖਿਆ ਮੈਨੂੰ ਹੋਰ ਖੁਸ਼ੀ ਹੋਵੇ ਵੀ ਮੇਰਾ ਪੁੱਤ ਇੰਨੇ ਫੱਟ ਖਾ ਕੇ ਸ਼ਹੀਦ ਹੋਇਆ। ਅਤੇ ਮਹਾਰਾਜ ਨੂੰ ਉਸ ਵੇਲੇ ਬਾਬਾ ਅਜੀਤ ਸਿੰਘ ਨੇ ਬਚਣ ਕੇ ਕਹਿਣ ਲੱਗੇ, ਮਹਾਰਾਜ ਨਾਮ ਕਾ ਅਜੀਤ ਹੋਂ ਜੀਤਾ ਨਹੀਂ ਜਾਊਂਗਾ, ਜੀਤਾ ਵੀ ਗਿਆ ਤੋ ਜੀਤਾ ਨਹੀਂ ਆਊਂਗਾ। ਤੁਸੀਂ ਮੇਰਾ ਨਾਮ ਰੱਖਿਆ ਹੈ ਅਜੀਤ, ਮੇਰੇ ਅੰਦਰਲੇ ਨੂੰ ਕੋਈ ਜਿੱਤ ਨਹੀਂ ਸਕਦਾ, ਮੈਨੂੰ ਕੋਈ ਡਰਾ ਨਹੀਂ ਸਕਦਾ, ਮੈਨੂੰ ਝੁਕਾ ਨਹੀਂ ਸਕਣਗੇ, ਮੈਨੂੰ ਕੈਦ ਨਹੀਂ ਕਰ ਸਕਣਗੇ, ਮੈਨੂੰ ਜਿਉਂਦੇ ਨੂੰ ਨਹੀਂ ਕੋ ਫੜ ਸਕਦਾ। ਇਹ ਸਰੀਰ ਨੂੰ ਜਿੱਤ ਸਕਦੇ ਨੇ ਪਰ ਅਜੀਤ ਸਿੰਘ ਨੂੰ ਨਹੀਂ ਜਿੱਤ ਸਕਦੇ, ਮੈਨੂੰ ਕਿਵੇਂ ਈਨ ਮਨਾ ਸਕਦੇ ਨੇ, ਨਹੀਂ ਮਨਾ ਸਕਣਗੇ, ਕਦੇ ਵੀ ਨਹੀਂ ਜਿੱਤ ਸਕਦੇ ਮੇਰੇ ਤੋਂ। ਉਸ ਵੇਲੇ ਸਾਧ ਸੰਗਤ ਭਾਈ ਜੀਵਨ ਸਿੰਘ ਹੋਣਾ ਦੇ ਹੱਥ ਕੰਬਦੇ ਨੇ ਦਰਵਾਜ਼ਾ ਖੋਲ੍ਹਣ ਤੋਂ। ਮਹਾਰਾਜ ਆਪ ਜੀ ਦੇ ਸਾਹਿਬਜ਼ਾਦੇ ਹਨ, ਨਾ ਭੇਜੋ ਰਣ ਮੈਦਾਨ ਦੇ ਵਿੱਚ, ਅਸੀਂ ਅਜੇ ਜਿਉਂਦੇ ਹਾਂ, ਸਾਨੂੰ ਆਗਿਆ ਕਰੋ, ਸਾਨੂੰ ਹੁਕਮ ਦਿਓ। ਪਰ ਪਾਤਸ਼ਾਹ ਨੇ ਉਸ ਵੇਲੇ ਸਾਧ ਸੰਗਤ ਹੁਕਮ ਕੀਤਾ ਭਾਈ ਜੀਵਨ ਸਿੰਘ ਨੂੰ ਵੀ ਦਰਵਾਜ਼ਾ ਖੋਲ੍ਹ ਦਿੱਤਾ ਜਾਵੇ। ਬਾਬਾ ਅਜੀਤ ਸਿੰਘ ਜੀ ਜਕਾਰਿਆਂ ਦੇ ਗੂੰਜ ਦੇ ਨਾਲ ਪੰਜ ਸਿੰਘਾਂ ਸਮੇਤ ਰਣ ਦੇ ਮੈਦਾਨ ਦੇ ਵਿੱਚ ਜਾ ਦਾਖਲ ਹੋਏ ਨੇ। ਅਤੇ ਸਾਧ ਸੰਗਤ ਤੀਰਾਂ ਦੀਆਂ ਬੁਸ਼ਾਰਾਂ ਕੀਤੀਆਂ ਗਈਆਂ ਉਹਨਾਂ ਦੇ ਉੱਤੇ। ਬਾਬਾ ਅਜੀਤ ਸਿੰਘ ਨੇ ਪੱਥੇ ਦੇ ਸਾਰੇ ਤੀਰ ਵਰਤ ਕੇ ਸੈਂਕੜਿਆਂ ਨੂੰ ਮੌਤ ਦੀ ਘਾਟ ਉਤਾਰਿਆ ਹੈ। ਜਦੋਂ ਤੀਰ ਖਤਮ ਹੋ ਗਏ, ਮਿਆਨ ਦੇ ਵਿੱਚੋਂ ਕਿਰਪਾਨ ਕੱਢ ਕੇ ਦੋ ਹੱਥ ਕਰਕੇ ਕਿਰਪਾਨ ਨਾਲ ਸਿਰ ਲਾਏ ਨੇ ਦੁਸ਼ਮਣਾਂ ਦੇ। ਅਤੇ ਅਖੀਰ ਨੂੰ ਬਾਬਾ ਅਜੀਤ ਸਿੰਘ ਦਾ ਘੋੜਾ ਸਾਧ ਸੰਗਤ ਜ਼ਖਮੀ ਹੋ ਗਿਆ। ਬਾਬਾ ਅਜੀਤ ਸਿੰਘ ਪੈਰਾਂ ਭਰ ਹੋ ਕੇ ਰਣ ਮੈਦਾਨ ਦੇ ਵਿੱਚ ਕਿਸੇ ਨੂੰ ਲਾਗੇ ਨਹੀਂ ਲੱਗਣ ਦੇ ਰਹੇ। ਆਸੇ ਪਾਸੇ ਲੱਖ ਲੱਖ ਫੌਜ, ਹਰੇਕ ਬੰਦਾ ਚਾਹੁੰਦਾ ਹੈ ਕਿ ਗੁਰੂ ਗੋਬਿੰਦ ਸਿੰਘ ਦੇ ਸਾਹਿਬਜ਼ਾਦੇ ਨੂੰ ਮੈਂ ਸ਼ਹੀਦ ਕਰਾਂ। ਅਸਲ ਦੇ ਵਿੱਚ ਜਦੋਂ ਬਾਬਾ ਅਜੀਤ ਸਿੰਘ ਜੀ ਬਾਹਰ ਨਿਕਲੇ ਸਨ ਨਾ ਗੜੀ ਦੇ ਵਿੱਚੋਂ, ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਸਾਧ ਸੰਗਤ ਤਿੰਨ ਜਾਣੇ ਹੀ ਕਲਗੀ ਸਜਾਇਆ ਕਰਦੇ ਸਨ, ਇੱਕ ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਜਾਂ ਸਾਹਿਬਜ਼ਾਦਿਆਂ ਨੂੰ। ਚਾਰ ਸਾਹਿਬਜ਼ਾਦਿਆਂ ਨੂੰ ਇਹ ਆਗਿਆ ਸੀ ਵੀ ਉਹ ਕਲਗੀ ਸਜਾ ਸਕਦੇ ਸਨ। ਬਾਬਾ ਅਜੀਤ ਸਿੰਘ ਦਾ ਚਿਹਰਾ ਮੋਹਰਾ ਬਿਲਕੁਲ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਦਿੱਖ ਪਾ ਰਿਹਾ ਹੈ। ਅਤੇ ਦੁਸ਼ਮਣ ਨੂੰ ਇੱਕਦਮ ਭੁਲੇਖਾ ਲੱਗਾ ਕਿ ਸ਼ਾਇਦ ਗੁਰੂ ਗੋਬਿੰਦ ਸਿੰਘ ਆਪ ਆ ਗਏ ਨੇ। ਫਿਰ ਵਜੀਦ ਖਾਨ ਨੇ ਉੱਚੀ ਆਵਾਜ਼ ਦੇ ਵਿੱਚ ਫੌਜੀਆਂ ਨੂੰ ਆਖਿਆ, ਨਹੀਂ, ਇਹ ਗੁਰੂ ਗੋਬਿੰਦ ਸਿੰਘ ਦਾ ਵੱਡਾ ਪੁੱਤਰ ਏ, ਇਹਨੂੰ ਜਿਉਂਦੇ ਨੂੰ ਫੜ ਲਓ। ਉਹਨਾਂ ਨੇ ਸਾਧ ਸੰਗਤ ਕੋਸ਼ਿਸ਼ ਕੀਤੀ ਵੀ ਜਿਉਂਦਿਆਂ ਨੂੰ ਫੜਿਆ ਜਾਵੇ, ਪਰ ਬਾਬਾ ਅਜੀਤ ਸਿੰਘ ਨੇ ਕਿਸੇ ਨੂੰ ਲਾਗੇ ਨਹੀਂ ਲੱਗਣ ਦਿੱਤਾ। ਕਿਰਪਾਨ ਨਾਲ ਮੁਕਾਬਲਾ ਕਰਦਿਆਂ ਕਰਦਿਆਂ ਕਿਰਪਾਨ ਦੋ ਟੋਟੇ ਹੋ ਕੇ ਸਾਧ ਸੰਗਤ ਡਿੱਗ ਪਈ ਹੈ। ਬਾਬਾ ਅਜੀਤ ਸਿੰਘ ਨੇ ਉਸ ਵੇਲੇ ਬਰਸ਼ੇ ਦੇ ਨਾਲ ਫਿਰ ਮੁਕਾਬਲਾ ਕੀਤਾ ਹੈ। ਕਿੰਨੇ ਸ਼ਸਤਰ ਸਨ ਕੋਲ ਉਹਨਾਂ ਦੇ, ਬਰਸ਼ੇ ਦੇ ਨਾਲ ਦੋ ਹੱਥ ਕਰਦਿਆਂ ਜਦੋਂ ਅਨਵਰ ਖਾਨ ਨਾਂ ਦੇ ਜਰਨੈਲ ਦੀ ਛਾਤੀ ਦੇ ਵਿੱਚ ਮਾਰਿਆ, ਅਤੇ ਜਿਹੜਾ ਫਾਲਾ ਸੀ ਸਾਧ ਸੰਗਤ ਉਹ ਛਾਤੀ ਦੇ ਵਿੱਚ ਰਹਿ ਗਿਆ, ਅਤੇ ਡਾਂਗ ਛੋਟਾ ਕੱਲਾ ਹੱਥ ਦੇ ਵਿੱਚ ਰਹਿ ਗਿਆ ਬਾਬਾ ਅਜੀਤ ਸਿੰਘ ਦੇ। ਉਸ ਵੇਲੇ ਦੁਸ਼ਮਣਾਂ ਨੇ ਇੱਕਦਮ ਇੱਕ ਮਤ ਹੋ ਕਰਕੇ ਹੁਕਮ ਹੋਇਆ ਉਹਨਾਂ ਨੂੰ ਵੀ ਹੁਣ ਇਹ ਸਾਹਿਬਜ਼ਾਦੇ ਨੂੰ ਜਿਉਂਦਾ ਨਹੀਂ ਜਾਣ ਦੇਣਾ, ਇਹਦੇ 'ਤੇ ਤੀਰਾਂ ਦੀ ਬੁਛਾਰ ਕੀਤੀ ਜਾਵੇ। ਇੰਨੀ ਸਾਧ ਸੰਗਤ ਉਹਨਾਂ ਦੇ ਹਮਲਾ ਕਰਨ ਤੋਂ ਪਹਿਲਾਂ ਕਮਰ ਕਸੇ ਦੇ ਵਿੱਚ ਟਿਕਾਈ ਹੋਈ ਕਟਾਰ ਜਿਹਨੂੰ ਖੰਜਰ ਆਉਂਦੇ ਨੇ, ਸਭ ਤੋਂ ਅਖੀਰਲਾ ਹਥਿਆਰ ਬਾਬਾ ਅਜੀਤ ਸਿੰਘ ਸਾਹਿਬਜ਼ਾਦਿਆਂ ਨੇ ਖੰਜਰ ਦੀ ਵਰਤੋਂ ਕੀਤੀ ਅਖੀਰ ਦੇ ਵਿੱਚ।
ਕਈਆਂ ਦੇ ਢਿੱਡ ਪਾੜੇ, ਛਾਲਾਂ ਮਾਰ ਮਾਰ ਕੇ ਇੱਕ ਦੂਜੇ ਦੇ ਚੜ੍ਹਦਿਆਂ ਹੋਇਆਂ ਸਾਹਿਬਜ਼ਾਦਿਆਂ ਨੇ ਗੱਤਕੇ ਦੇ ਬਹੁਤ ਜ਼ਿਆਦਾ ਮਾਰ ਸਨ। ਅਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਇਹ ਸਾਰੇ ਕੌਤਕ ਮੌਡੀ 'ਤੇ ਖਲੋ ਕੇ ਗੜੀ ਦੀ ਵੇਖ ਰਹੇ ਨੇ ਵੀ ਮੇਰਾ ਪੁੱਤਰ ਕਿਵੇਂ ਰਣਤੱਤੇ ਵਿੱਚ ਮੈਦਾਨ 'ਤੇ ਜੂਝ ਰਿਹਾ ਹੈ। ਜਦੋਂ ਖੰਜਰ ਦੇ ਵਾਰ ਕੀਤੇ ਸਾਹਿਬਜ਼ਾਦੇ ਨੇ ਅਤੇ ਵਜੀਦ ਖਾਨ ਨੇ ਉਸ ਵੇਲੇ ਹੁਕਮ ਕੀਤਾ ਵੀ ਗੋਲੀਆਂ ਅਤੇ ਤੀਰ ਇਹ ਸਾਹਿਬਜ਼ਾਦੇ ਦੇ ਨਾਲ ਵਿੰਨ ਦਿੱਤਾ ਜਾਵੇ ਇਹਨੂੰ। ਇੱਕਦਮ ਸਾਧ ਸੰਗਤ ਹਜ਼ਾਰਾਂ ਗੋਲੀਆਂ ਸਾਹਿਬਜ਼ਾਦੇ ਦੇ ਸੀਸ ਦੇ ਵਿੱਚ ਵੱਜੀਆਂ, ਆਣ ਕੇ ਸਿਰ ਵਿੱਚ ਸੈਂਕੜੇ ਗੋਲੀਆਂ ਮਾਰੀਆਂ ਗਈਆਂ, ਤੀਰਾਂ ਦੀ ਵਿਛਾਰ ਕੀਤੀ ਗਈ। ਅਤੇ ਪਿਤਾ ਦੇ ਬਚਨ ਯਾਦ ਆਏ ਬਾਬਾ ਅਜੀਤ ਸਿੰਘ ਨੂੰ ਵੀ ਪਿਤਾ ਜੀ ਨੇ ਆਖਿਆ ਸੀ ਜਦੋਂ ਅਖੀਰਲੇ ਸਵਾਸ ਹੋਣ ਮੇਰੀ ਇੱਛਾ ਹੈ ਕਿ ਮੈਂ ਸਾਹਮਣੇ ਮੌਂਟੀ 'ਤੇ ਖਲੋਤਾ ਤੈਨੂੰ ਵੇਖ ਰਿਹਾ ਆਵਾਂਗਾ, ਤੇਰਾ ਮੁੱਖ ਮੇਰੇ ਵੱਲ ਹੋਣਾ ਚਾਹੀਦਾ। ਮਾੜਾ ਜਿਹਾ ਸਾਧ ਸੰਗਤ ਸੂਈ ਵੱਜ ਜਾਵੇ ਨਾ ਬੰਦੇ ਨੂੰ, ਆਮ ਬੰਦੇ ਨੂੰ ਸੁਰਤ ਭੁੱਲ ਜਾਂਦੀ ਹੈ ਵੀ ਕਿਹੜਾ ਕੰਮ ਕਰ ਰਿਹਾ ਸਾਂ। 500 ਤੋਂ ਵੱਧ ਫੱਟ ਵੱਜੇ ਸਨ ਬਾਬਾ ਅਜੀਤ ਸਿੰਘ ਦੇ ਸਰੀਰ ਦੇ ਵਿੱਚ, ਸਰੀਰ ਦੇ ਉੱਤੇ 550 ਦੇ ਤਕਰੀਬਨ। ਇੰਨੇ ਫੱਟ ਵੱਜਣ ਤੋਂ ਬਾਅਦ ਵੀ ਪਿਤਾ ਜੀ ਦੇ ਬਚਨ ਯਾਦ ਹਨ ਕਿ ਪਿਤਾ ਜੀ ਨੇ ਆਖਿਆ ਸੀ ਤੇਰਾ ਮੁੱਖ ਮੇਰੇ ਵੱਲ ਹੋਵੇ। ਅਖੀਰ ਨੂੰ ਸਾਧ ਸੰਗਤ ਪਿਤਾ ਜੀ ਵੱਲ ਮੁੱਖ ਕਰਕੇ ਹੱਥ ਜੋੜਨ ਦਾ ਯਤਨ ਕਰਦਿਆਂ ਹੋਇਆਂ ਬਾਬਾ ਅਜੀਤ ਸਿੰਘ ਦੀ ਸਰੀਰ 'ਤੇ ਆ ਗਏ ਨੇ। ਗੁਰੂ ਗੋਬਿੰਦ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਇੱਕ ਸਿੰਘ ਦੀ ਡਿਊਟੀ ਲਾਈ ਹੋਈ ਸੀ ਵੀ ਤੂੰ ਗੜੀ ਦੇ ਉੱਤੇ ਖਲੋ ਕੇ ਜਦੋਂ ਵੀ ਕੋਈ ਸਿੰਘ ਸ਼ਹੀਦ ਹੁੰਦਾ ਹੈ ਤਾਂ ਉੱਚੀ ਆਵਾਜ਼ ਦੇ ਵਿੱਚ ਜਕਾਰਾ ਛੱਡਣਾ ਹੈ ਤਾਂ ਜੋ ਅੰਦਰ ਬੈਠੇ ਸਿੰਘਾਂ ਦੇ ਵਿੱਚ ਰੋਸ ਨਾ ਆ ਸਕੇ, ਬੁਝਦਲੀ ਨਾ ਆਵੇ, ਵਿਰਾਗ 'ਚ ਨਾ ਚਲੇ ਜਾਣ। ਜਿਹੜਾ ਸਿੰਘ ਜਕਾਰੇ ਛੱਡਦਾ ਸੀ ਜਦੋਂ ਬਾਬਾ ਅਜੀਤ ਸਿੰਘ ਸਾਹਿਬਜ਼ਾਦਾ ਸ਼ਹੀਦ ਹੋਏ ਅਤੇ ਸਾਧ ਸੰਗਤ ਉਹਦਾ ਗਲਾ ਰੁਕ ਗਿਆ ਅਤੇ ਕੋਈ ਜਕਾਰਾ ਨਾ ਛੱਡਿਆ ਗਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ 2-3 ਵਾਰੀ ਉਹਨੂੰ ਇਸ਼ਾਰੇ ਦੇ ਨਾਲ ਆਖਿਆ ਵੀ ਜਕਾਰਾ ਛੱਡ, ਪਰ ਉਹਦਾ ਹਈਆ ਨਾ ਪਿਆ। ਅਖੀਰ ਨੂੰ ਇਤਿਹਾਸ ਆਉਂਦਾ ਹੈ ਵੀ ਜਦੋਂ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਖੁਦ ਦਾ ਪੁੱਤਰ ਸ਼ਹੀਦ ਹੋਇਆ ਮਹਾਰਾਜ ਦਾ, ਮਹਾਰਾਜ ਨੇ ਆਪ ਉੱਚੀ ਆਵਾਜ਼ ਦੇ ਵਿੱਚ ਜਕਾਰਾ ਛੱਡਿਆ ਅਤੇ ਸਤਿ ਸ੍ਰੀ ਅਕਾਲ ਵੀ ਆਪ ਹੀ ਆਖਿਆ, ਧੰਨ ਕਲਗੀਆਂ ਵਾਲੇ ਦਾ ਜਿਗਰਾ। ਐਸਾ ਗੁਰੂ ਕਿੱਥੋਂ ਲੱਭਾਂਗੇ ਸਾਧ ਸੰਗਤ, ਪੁੱਤਰਾਂ ਦੀ ਮੌਤ 'ਤੇ ਖੁਸ਼ ਹੋਣ ਵਾਲਾ, ਜਕਾਰੇ ਛੱਡਣ ਵਾਲਾ, ਇਹ ਹੈ ਸੂਰਮਗਤੀ ਦੀਆਂ ਨਿਸ਼ਾਨੀਆਂ। ਇਹ ਬੁਝਦਲੇ ਦੀਆਂ ਨਿਸ਼ਾਨੀਆਂ ਨਹੀਂ। ਕਈ ਸਾਡੇ ਆਉਂਦੇ ਨੇ ਵੀਰ ਵੀ ਘਰ ਦੇ ਵਿੱਚ ਮੌਤ ਹੋ ਜਾਵੇ ਅਤੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ ਹੈ, ਸੋਗ ਮਨਾਓ। ਮਹਾਰਾਜ ਨੇ ਸੋਗ ਨਹੀਂ ਮਨਾਇਆ। ਮਹਾਰਾਜ ਨੇ ਆਖਿਆ ਰੋਗਣ ਅਤੇ ਯਾਰ ਸੋਗਣ ਅਤੇ ਜਲ ਜੋਗਣ ਅਤੇ ਬਹੁ ਭਾਂਤ ਬਚਾਵੈ। ਰੋਗ ਸੋਗ ਦੇ ਵਿੱਚੋਂ ਕੱਢਿਆ ਹੈ ਮਹਾਰਾਜ ਨੇ। ਸਾਹਿਬਜ਼ਾਦਾ ਸ਼ਹੀਦ ਹੋ ਰਹੇ ਨੇ ਅਤੇ ਮਹਾਰਾਜ ਖੁਦ ਜਕਾਰੇ ਛੱਡ ਰਹੇ ਨੇ। ਖੁਸ਼ੀ ਦਾ ਪ੍ਰਤੀਕ ਹੈ, ਚੜ੍ਹਦੀ ਕਲਾ ਦਾ ਪ੍ਰਤੀਕ ਹੈ ਵੀ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਹੈ। ਜਦੋਂ ਸਾਧ ਸੰਗਤ ਸ਼ਾਮਾਂ ਦਾ ਸਮਾਂ ਹੋ ਰਿਹਾ ਸੀ, ਸੂਰਜ ਢਲਣ ਦੇ ਨੇੜੇ ਹੈ, ਇੰਨੇ ਨੂੰ ਬਾਬਾ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਪਿਤਾ ਜੀ ਦੇ ਨਾਲ ਖਲੋ ਕੇ ਵੇਖ ਰਹੇ ਨੇ ਕਿ ਵੱਡਾ ਭਰਾ ਕਿਵੇਂ ਜੂਝ ਕੇ ਸ਼ਹੀਦ ਹੋਇਆ। ਸਾਹਿਬਜ਼ਾਦਾ ਜੁਝਾਰ ਸਿੰਘ ਦੀ 16 ਵਾਲੇ ਦੀ ਉਮਰ, 14 ਸਾਲ ਦੀ ਉਮਰ ਹੈ ਸਾਧ ਸੰਗਤ ਡੌਲੇ ਫੜ ਕੇ ਨੌਜਵਾਨ ਦੇ। ਮਹਾਰਾਜ ਦੇ ਸਾਹਮਣੇ ਆਣ ਕੇ ਬੇਨਤੀ ਕੀਤੀ, ਪਿਤਾ ਜੀ ਵੱਡਾ ਭਰਾ ਸ਼ਹੀਦ ਹੋਇਆ ਹੈ, ਮੈਨੂੰ ਹੁਕਮ ਕਿਉਂ ਕਰੋ, ਮੈਂ ਵੀ ਵੱਡੇ ਵੀਰ ਵਾਂਗ ਵੱਧ ਤੋਂ ਵੱਧ ਫੱਟ ਖਾ ਕੇ ਦੁਸ਼ਮਣਾਂ ਨੂੰ ਮੌਤ ਦੇ ਘਾਟ ਉਤਾਰ ਕੇ ਸ਼ਹੀਦੀ ਪ੍ਰਾਪਤ ਕਰ ਸਕਾਂ। ਉਸ ਵੇਲੇ ਮਹਾਰਾਜ ਬੜੇ ਪ੍ਰਸੰਨ ਹੋਏ, ਕਹਿਣ ਲੱਗੇ ਜੁਝਾਰ ਸਿੰਘ ਉਮਰ ਛੋਟੀ ਹੈ, ਗੱਤਕੇ ਦਾ ਅਭਿਆਸ ਘੱਟ ਹੈ ਵੱਡੇ ਵੀਰ ਦੇ ਨਾਲੋਂ, ਉੱਥੇ ਮੁਕਾਬਲਾ ਨਹੀਂ ਕਰ ਸਕੇਗਾ। ਮਹਾਰਾਜ ਨੇ ਪਰਖਣਾ ਚਾਹਿਆ। ਬਾਬਾ ਜੁਝਾਰ ਸਿੰਘ ਸਾਹਿਬਜ਼ਾਦੇ ਨੇ ਆਖਿਆ ਮਹਾਰਾਜ ਜੇ ਵੈਰੀਆਂ ਨੂੰ ਮਾਰ ਨਾ ਸਕਿਆ ਤਾਂ ਮਰਨਾ ਤਾਂ ਆਉਂਦਾ ਹੀ ਹੈ ਨਾ, ਬਰਸ਼ੀ ਮਾਰ ਨਹੀਂ ਸਕਾਂਗਾ, ਬਰਸ਼ੀ ਖਾ ਤਾਂ ਸਕਾਂਗਾ ਹੀ ਨਾ। ਬਾਈ ਸੇ ਵਿਛੜ ਕਰ ਹਮੇਂ ਜੀਣਾ ਨਹੀਂ ਆਤਾ, ਸੋਨਾ ਨਹੀਂ ਖਾਣਾ ਨਹੀਂ ਪੀਣਾ ਨਹੀਂ ਬਾਤਾ। ਮਹਾਰਾਜ ਛੋਟੇ ਹੁੰਦਿਆਂ ਤੋਂ ਇਕੱਠੇ ਰਹੇ ਹਾਂ ਸ਼੍ਰੀ ਅਨੰਦਪੁਰ ਸਾਹਿਬ, ਇਕੱਠਿਆਂ ਨੇ ਸ਼ਸਤਰ ਵਿੱਦਿਆ ਲਈ ਹੈ। ਇੱਥੋਂ ਤੱਕ ਦੱਸਦੇ ਨੇ ਵੀ ਜਿਹੜੇ ਕੱਪੜੇ, ਜਿਹੜੇ ਰੰਗ ਦਾ ਚੋਲਾ ਸਾਹਿਬਜ਼ਾਦਾ ਅਜੀਤ ਸਿੰਘ ਨੇ ਪਾਉਣਾ, ਬਾਬਾ ਜੁਝਾਰ ਸਿੰਘ ਨੇ ਪਾਉਣਾ, ਛੋਟਿਆਂ ਨੇ ਆਖਣਾ ਅਸੀਂ ਵੀ ਇਸੇ ਰੰਗ ਦਾ ਹੀ ਪਾਉਣਾ। ਸਾਡਾ ਖਾਣ ਪੀਣ ਇੱਕ ਸੀ ਮਹਾਰਾਜ, ਅੱਜ ਸ਼ਹੀਦੀ ਦਾ ਸਮਾਂ ਹੈ, ਮੈਨੂੰ ਹੁਕਮ ਕਰੋ, ਮੈਂ ਵੀ ਜਾ ਕੇ ਸ਼ਹੀਦੀ ਪ੍ਰਾਪਤ ਕਰ ਸਕਾਂ। ਮਹਾਰਾਜ ਨੇ ਉਸ ਵੇਲੇ ਸਾਧ ਸੰਗਤ ਸਾਹਿਬਜ਼ਾਦੇ ਨੂੰ ਹੁਕਮ ਕੀਤਾ ਹੈ ਅਤੇ ਦਰਵਾਜ਼ਾ ਖੋਲ੍ਹਣ ਦਾ ਹੁਕਮ ਕੀਤਾ ਹੈ ਭਾਈ ਜੀਵਨ ਸਿੰਘ ਨੂੰ।
ਭਾਈ ਜੀਵਨ ਸਿੰਘ ਹੋਣਾ ਨੇ ਨੇਤਰਾਂ ਵਿੱਚ ਜਲ ਭਰ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਬੇਨਤੀ ਕੀਤੀ, ਮਹਾਰਾਜ ਇਹ ਅਸੀਂ ਨਹੀਂ ਵੇਖ ਸਕਦੇ, ਅਜੇ ਕਿੰਨੇ ਸਿੰਘ ਰਹਿੰਦੇ ਹਨ, ਅਜੇ ਬਾਕੀ ਹਨ ਸ਼ਹੀਦ ਹੋਣ ਵਾਲੇ। ਇੱਕ ਸਾਹਿਬਜ਼ਾਦਾ ਆਪ ਜੀ ਨੇ ਸ਼ਹੀਦ ਕਰਵਾ ਲਿਆ ਹੈ, ਕਿਰਪਾ ਕਰੋ ਸਾਹਿਬਜ਼ਾਦਾ ਜੁਝਾਰ ਸਿੰਘ ਨੂੰ ਰੱਖ ਲਓ। ਅਸੀਂ ਸਿੱਖ ਕੌਮ ਨੂੰ ਕੀ ਮੂੰਹ ਵਿਖਾਵਾਂਗੇ ਜਦੋਂ ਸਾਡੇ ਕੋਲੋਂ ਲੋਕ ਪੁੱਛਣਗੇ ਵੀ ਤੁਹਾਡੇ ਜਿਉਂਦਿਆਂ ਹੁੰਦਿਆਂ ਅਜੇ ਸਾਹਿਬਜ਼ਾਦੇ ਕਿਵੇਂ ਸ਼ਹੀਦ ਹੋ ਗਏ, ਤੁਸੀਂ ਕਿਉਂ ਨਾ ਗਏ ਰਣ ਮੈਦਾਨ ਦੇ ਵਿੱਚ। ਮਹਾਰਾਜ ਨੇ ਭਾਈ ਜੀਵਨ ਸਿੰਘ ਦੀ ਬੇਨਤੀ ਨੂੰ ਸਮਝਦਿਆਂ ਹੋਇਆ ਆਖਿਆ, ਭਾਈ ਜੀਵਨ ਸਿੰਘ, ਸਿੱਖੀ ਦੀ ਭਾਵਨਾ ਨੂੰ ਮੈਂ ਬੜੇ ਨਜ਼ਦੀਕੀ ਨਾਲ ਸਮਝਦਾ ਹਾਂ, ਜੇ ਅੱਜ ਪੁੱਤਰਾਂ ਨੂੰ ਨਾਣਾ ਪਹਿਲਾਂ ਤੋਰਿਆ ਤਾਂ ਲੋਕਾਂ ਨੇ ਫਿਰ ਵੀ ਆਖਣਾ ਹੈ ਕਿ ਇੱਕ ਪੁੱਤਰ ਰੱਖ ਲਿਆ ਅਤੇ ਦੂਜਿਆਂ ਦੇ ਪੁੱਤਰ ਸ਼ਹੀਦ ਕਰਵਾ ਦਿੱਤੇ, ਮੈਂ ਦੂਸਰਿਆਂ ਦੇ ਵਿੱਚ ਅਤੇ ਆਪਣੇ ਪੁੱਤਰਾਂ ਦੇ ਵਿੱਚ ਬਾਕੀ ਸਿੰਘਾਂ ਦੇ ਵਿੱਚ ਅੰਤਰ ਨਹੀਂ ਕੁਛ ਸਮਝਦਾ, ਇਹ ਜਿਹੜਾ ਮੇਰੇ ਸਿਰ 'ਤੇ ਕਰਜ਼ ਹੈ ਮੈਨੂੰ ਉਤਾਰ ਲੈਣ ਦੇ। ਮਹਾਰਾਜ ਨੇ ਹੁਕਮ ਕੀਤਾ ਵੀ ਹੁਕਮ ਦੀ ਅਦੂਲੀ ਨਾ ਕੀਤੀ ਜਾਵੇ, ਹੁਕਮ ਨੂੰ ਮੰਨਿਆ ਜਾਵੇ, ਦਰਵਾਜ਼ਾ ਖੋਲ੍ਹ ਦਿੱਤਾ ਜਾਵੇ। ਭਾਈ ਜੀਵਨ ਸਿੰਘ ਹੋਣਾ ਨੇ ਭਰੇ ਨੇਤਰਾਂ ਦੇ ਨਾਲ ਕੰਬਦੇ ਹੋਏ ਹੱਥਾਂ ਦੇ ਨਾਲ ਸਾਧ ਸੰਗਤ ਗੜੀ ਦਾ ਦਰਵਾਜ਼ਾ ਖੋਲ੍ਹਿਆ ਹੈ। ਬਾਬਾ ਜੁਝਾਰ ਸਿੰਘ ਜੀ ਜਕਾਰਿਆਂ ਦੀ ਗੂੰਜ ਦੇ ਨਾਲ ਸਮੇਤ ਸਿੰਘਾਂ ਦੇ ਪੰਜ ਸਿੰਘ ਉਹਨਾਂ ਦੇ ਨਾਲ ਹਨ। ਜਦੋਂ ਦੂਸਰੀ ਵਾਰੀ ਰਣ ਮੈਦਾਨ ਦੇ ਵਿੱਚ ਜਾਣ ਲੱਗੇ ਨੇ ਤਾਂ ਦੁਸ਼ਮਣ ਸਾਧ ਸੰਗਤ ਬਿਲਕੁਲ ਗੜੀ ਦੇ ਕੋਲ ਆ ਚੁੱਕੇ ਸਨ ਅਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਾਬਾ ਸਾਹਿਬਜ਼ਾਦਾ ਜੁਝਾਰ ਸਿੰਘ ਨੂੰ ਇਹ ਗੱਲ ਆਖੀ ਸੀ ਵੀ ਤੇਰੀ ਖੁਆਇਸ਼ ਹੈ ਵੀ ਤੂੰ ਆਪਣੇ ਜਿੱਥੇ ਤੇਰਾ ਭਰਾ ਵੱਡਾ ਸ਼ਹੀਦ ਹੋਇਆ ਤੂੰ ਉੱਥੇ ਜਾ ਕੇ ਸ਼ਹੀਦੀ ਦੇਣੀ ਚਾਹੁੰਦਾ ਹੈ। ਉਸ ਵੇਲੇ ਸਾਧ ਸੰਗਤ ਮਹਾਰਾਜ ਨੇ ਇਤਿਹਾਸ ਦੱਸਦਾ ਹੈ ਵੀ ਤੀਰਾਂ ਦੀ ਛਾਂ ਦੇ ਨਾਲ ਬਾਬਾ ਜੁਝਾਰ ਸਿੰਘ ਨੂੰ ਜਿੱਥੇ ਬਾਬਾ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਸ਼ਹੀਦ ਹੋਏ ਸਨ ਉੱਥੋਂ ਤੱਕ ਕਿਸੇ ਦੁਸ਼ਮਣ ਨੂੰ ਲਾਗੇ ਨਹੀਂ ਆਉਣ ਦਿੱਤਾ ਮਹਾਰਾਜ ਨੇ। ਜਦੋਂ ਪੂਰਾ ਜਾ ਕੇ ਬਾਬਾ ਅਜੀਤ ਸਿੰਘ ਦੇ ਸਰੀਰ ਦੇ ਕੋਲ ਬਾਬਾ ਜੁਝਾਰ ਸਿੰਘ ਜੂਝਦੇ ਨੇ, ਸਿੰਘ ਸ਼ਹੀਦ ਹੁੰਦੇ ਨੇ, ਸੈਂਕੜੇ ਫੱਟ ਖਾ ਕੇ ਸਾਧ ਸੰਗਤ ਬਾਬਾ ਜੁਝਾਰ ਸਿੰਘ ਦਾ ਸਰੀਰ ਠੰਡਾ ਹੁੰਦਾ ਹੈ। ਉਸ ਵੇਲੇ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਖਲੋ ਕੇ ਜਕਾਰਾ ਛੱਡਦੇ ਨੇ ਅਤੇ ਪਿੱਛੇ ਸਿੰਘ ਵੇਖਦੇ ਨੇ ਵੀ ਇਹ ਕਿਹੋ ਜਿਹਾ ਜਿਗਰਾ ਹੈ ਕਲਗੀਆਂ ਵਾਲੇ ਦਾ। ਉਸ ਵੇਲੇ ਕਵੀ ਨੇ ਬੜੀਆਂ ਸੋਹਣੀਆਂ ਲੈਣਾਂ ਲਿਖੀਆਂ ਹਨ, ਹੱਸ ਸ਼ਹੀਦੀ ਪਾ ਗਿਆ ਜਦ ਬਾਲ ਛਟੇਰਾ, ਅੱਖਾਂ ਸਾਵੇਂ ਹੋ ਗਿਆ ਉਹ ਬੇਰਾ ਬੇਰਾ, ਉਂਗਲ ਲਾ ਕੇ ਲੈ ਗਿਆ ਉਹਨੂੰ ਵੀਰ ਵਡੇਰਾ, ਹੱਥ ਜੁੜ ਬੋਲੇ ਸਤਿਗੁਰੂ ਵਾਹ ਭਾਣਾ ਤੇਰਾ, ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੈ ਮੇਰਾ, ਹੁਕਮ ਰਜਾਈ ਚੱਲਣਾ ਜੋ ਕਰੇ ਚੰਗੇਰਾ, ਧੰਨ ਧੰਨ ਗੁਰੂ ਗੋਬਿੰਦ ਪਾਤਸ਼ਾਹ ਧੰਨ ਤੇਰਾ ਜੇਰਾ। ਉਸ ਵੇਲੇ ਮਹਾਰਾਜ ਨੇ ਆਖਿਆ ਹੈ ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੈ ਮੇਰਾ, ਇਹ ਤਾਂ ਤੇਰੀ ਦਿੱਤੀ ਹੋਈ ਦਾਤ ਅਕਾਲ ਪੁਰਖ ਮੈਂ ਤੈਨੂੰ ਸੌਂਪ ਦਿੱਤੀ ਹੈ। ਅਤੇ ਢਾਡੀ ਬਾਪੂ ਸੋਹਣ ਸਿੰਘ ਨੇ ਉਸ ਵੇਲੇ ਜਿਹੜੀਆਂ ਇਹ ਵਾਰਾਂ ਦੇ ਵਿੱਚ ਕਵਿਤਾ ਰੂਪ ਦੇ ਵਿੱਚ ਲਿਖਿਆ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਖਿਆ, ਪੰਥ ਵਸੇ ਮੈਂ ਉੱਜੜਾਂ ਮਨ ਚਾਓ ਘਨੇਰਾ, ਪੰਥ ਵਸਦਾ ਰਵੇ ਪੰਥ ਵਾਸਤੇ ਪਰਿਵਾਰ ਸਰਬੰਸ ਵਾਣ ਵਾਰ ਦਿਆਂਗਾ ਇਸ ਪੰਥ ਦੇ ਲਈ। ਅਤੇ ਉਸ ਪੰਥ ਦੇ ਲਈ ਸਾਧ ਸੰਗਤ ਅਸੀਂ ਕੀ ਕਰ ਰਹੇ ਹਾਂ, ਪਾਤਸ਼ਾਹ ਨੇ ਸਭ ਕੁਝ ਵਾਰਿਆ ਹੈ ਇਸ ਪੰਥ ਦੀ ਖਾਤਰ। ਸਾਹਿਬਜ਼ਾਦੇ ਦੀ ਸ਼ਹੀਦੀ ਹੁੰਦੀ ਹੈ, ਸ਼ਾਮ ਦਾ ਸਮਾਂ ਹੈ, ਜਦੋਂ ਸ਼ਾਮ ਸੂਰਜ ਢਲ ਜਾਵੇ ਅਤੇ ਜੰਗ ਦੇ ਨਿਯਮ ਆਉਂਦੇ ਨੇ ਵੀ ਕੋਈ ਜੰਗ ਨਹੀਂ ਕੀਤੀ ਜਾ ਸਕਦੀ। ਉਸ ਵੇਲੇ ਰਹਿੰਦੇ ਹਨ ਸਾਧ ਸੰਗਤ ਬਾਕੀ ਦੇ ਪੰਜ ਸਿੰਘ ਕੋਲ ਹਨ ਮਹਾਰਾਜ ਦੇ, ਛੇਵੇਂ ਮਹਾਰਾਜ ਆਪ ਹਨ। ਰਾਤ ਦਾ ਸਮਾਂ ਸ਼ਾਮ ਦੇ ਸਮੇਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦੋ ਪੁੱਤਰ ਅਤੇ ਸਿੰਘ ਸ਼ਹੀਦ ਕਰਵਾ ਕੇ ਸ਼੍ਰੀ ਰਹਿ ਰਾਜ ਸਾਹਿਬ ਦਾ ਪਾਠ ਖੁਦ ਕੀਤਾ ਹੈ। ਪਾਠ ਕਰਨ ਤੋਂ ਉਪਰੰਤ ਜਿਹੜੇ ਪੰਜ ਸਿੰਘ ਸਾਧ ਸੰਗਤ ਬਾਕੀ ਹਨ ਉਹਨਾਂ ਦੇ ਵਿੱਚੋਂ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਮਾਨ ਸਿੰਘ ਜੀ, ਭਾਈ ਸੰਤ ਸਿੰਘ ਜੀ, ਭਾਈ ਸੰਗਤ ਸਿੰਘ ਜੀ, ਭਾਈ ਜੀਵਨ ਸਿੰਘ ਜੀ ਬਾਕੀ ਹਨ। ਪੰਜ ਸਿੰਘਾਂ ਨੇ ਮਤਾ ਪਾਸ ਕੀਤਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਅਸੀਂ ਅੰਦਰਲਾ ਸਾਨੂੰ ਥੋੜ੍ਹੀ ਥੋੜ੍ਹੀ ਸਮਝ ਆ ਰਹੀ ਹੈ ਵੀ ਮਹਾਰਾਜ ਸਵੇਰੇ ਸੂਰਜ ਚੜ੍ਹਦਿਆਂ ਹੀ ਆਪ ਮੈਦਾਨ ਦੇ ਵਿੱਚ ਜਾਣਾ ਚਾਹੁੰਦੇ ਨੇ, ਕਿਉਂਕਿ ਪਾਤਸ਼ਾਹ ਨੂੰ ਇਹ ਬਚਨ ਕਹਿੰਦਿਆਂ ਸਿੰਘਾਂ ਨੇ ਸੁਣ ਲਿਆ ਸੀ। ਮਹਾਰਾਜ ਕਹਿ ਰਹੇ ਸਨ, ਦੇਹ ਸ਼ਿਵਾ ਬਰ ਮੋਹੇ ਇਹ ਸ਼ੁਭ ਕਰਮਣ ਤੇ ਕਬ ਹੂੰ ਨਾ ਡਰੋਂ, ਨਾ ਡਰੋਂ ਅਰਸੋਂ ਜਬ ਲਾਏ ਜਾਏ ਲੜੋਂ, ਨਿਸ਼ਚੈ ਕਰੇ ਆਪਣੀ ਜੀਤ ਕਰੋਂ। ਪਤਾ ਲੱਗਦਾ ਹੈ ਕਿ ਮਹਾਰਾਜ ਸਵੇਰੇ ਖੁਦ ਜਾਣਗੇ।
ਪਰ ਮਤਾ ਪਾਸ ਹੋਇਆ ਵੀ ਜੇ ਸਿਵਰੇ ਮਹਾਰਾਜ ਆਪ ਚਲੇ ਜਾਂਦੇ ਨੇ ਜੰਗ ਦੇ ਮੈਦਾਨ ਦੇ ਵਿੱਚ, ਲੱਖਾਂ ਫੌਜਾਂ ਮਾਰ ਵੀ ਦੇਣਗੇ, ਕਿਤੇ ਮਹਾਰਾਜ ਸ਼ਹੀਦੀ ਪ੍ਰਾਪਤ ਕਰ ਗਏ, ਅਫਸੋਸ ਇਹ ਰਹੇਗਾ ਵੀ ਸਾਡੇ ਵਰਗੇ ਲੱਖਾਂ ਸਿੱਖ ਇਕੱਠੇ ਹੋ ਕੇ ਇੱਕ ਗੁਰੂ ਗੋਬਿੰਦ ਸਿੰਘ ਨਹੀਂ ਬਣਾ ਸਕਣਗੇ। ਮਹਾਰਾਜ ਨੂੰ ਬੇਨਤੀ ਕਰੀਏ, ਮਹਾਰਾਜ ਆਪ ਜੀ ਜੰਗ ਮੈਦਾਨ ਦੇ ਵਿੱਚ ਨਾ ਜਾਓ, ਤੁਸੀਂ ਸਾਡੇ ਵਰਗੇ ਲੱਖਾਂ ਸਿੱਖ ਪੈਦਾ ਕਰ ਸਕਦੇ ਹੋ, ਪਰ ਅਸੀਂ ਇਕੱਠੇ ਹੋ ਕੇ ਇੱਕ ਗੁਰੂ ਗੋਬਿੰਦ ਸਿੰਘ ਨਹੀਂ ਬਣਾ ਸਕਾਂਗੇ। ਰਾਤ ਦੇ ਸਮੇਂ ਦੇ ਵਿੱਚ ਸਾਧ ਸੰਗਤ ਸਿੰਘਾਂ ਨੇ ਇਕੱਠਿਆਂ ਹੋ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਹਮਣੇ ਬੇਨਤੀ ਕੀਤੀ ਹੈ। ਬਹੁਤੇ ਪ੍ਰਚਾਰਕ ਆਉਂਦੇ ਨੇ, ਹੁਕਮ ਲਾਇਆ, ਪਰ ਨਹੀਂ, ਮਹਾਂਪੁਰਸ਼ ਦੱਸਿਆ ਕਰਦੇ ਸਨ, ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ, ਕਹਿੰਦੇ ਉਹਨਾਂ ਦੀ ਭਾਵਨਾ ਸੀ ਵੀ ਮਹਾਰਾਜ ਦੇ ਅੱਗੇ ਬੇਨਤੀ ਕਰੀਏ ਅਤੇ ਮਹਾਰਾਜ ਨੂੰ ਉਹ ਵੀ ਯਾਦ ਕਰਵਾਈਏ ਵੀ ਜਿਹੜਾ ਮਾਣ ਤੁਸੀਂ ਪੰਜਾਂ ਸਿੰਘਾਂ ਨੂੰ ਬਖਸ਼ਿਸ਼ ਕੀਤਾ ਹੈ, ਉਸ ਦਿੱਤੀ ਹੋਈ ਮਰਿਆਦਾ ਨੂੰ ਮਹਾਰਾਜ ਆਪ ਪਾਲਣਾ ਕਰੋ। ਆਪ ਜੀ ਦਿੱਤੀ ਹੋਈ ਪਰੰਪਰਾ ਦੇ ਅਨੁਸਾਰ ਆਪ ਜੀ ਨੂੰ ਬੇਨਤੀ ਕਰਨ ਆਏ ਹਾਂ ਵੀ ਸਵੇਰ ਦੇ ਜੰਗ ਦੇ ਵਿੱਚ ਆਪ ਜੀ ਨਹੀਂ ਜਾਓਗੇ, ਸਾਨੂੰ ਹੁਕਮ ਕਰੋ। ਇਸ ਵਕਤ ਆਪ ਜੀ ਸਾਹਮਣੇ ਬੇਨਤੀ ਹੈ, ਇਸ ਚਮਕੌਰ ਦੀ ਗੜੀ ਨੂੰ ਛੱਡ ਕੇ ਆਪ ਜੀ ਚਲੇ ਜਾਓ। ਆਉਣ ਵਾਲੇ ਸਮੇਂ ਵਿੱਚ ਮਹਾਰਾਜ ਬੜੇ ਕਾਰਜ ਹਨ ਪੰਥ ਦੇ, ਉਹ ਆਪ ਜੀ ਤੋਂ ਬਿਨਾਂ ਨਹੀਂ ਹੋ ਸਕਣਗੇ। ਪਾਤਸ਼ਾਹ ਨੇ ਇੱਕ ਵਾਰੀ ਭਰੇ ਹੋਏ ਜਾਹੋ ਜਲਾਲ ਚਿਹਰੇ ਦੇ ਨਾਲ ਸਿੰਘਾਂ ਵੱਲ ਤੱਕਿਆ, ਦੂਸਰੀ ਵਾਰੀ ਪੰਥ ਦੇ ਹੁਕਮ ਦੇ ਅੱਗੇ ਸਾਧ ਸੰਗਤ ਸਿਰ ਝੁਕਾ ਦਿੱਤਾ ਵੀ ਇਨ ਸਿੱਖ ਪੰਚਨ ਮਹਿ ਮੇਰੋ ਵਾਸਾ, ਜਿਹੜੇ ਬਚਨ ਕਹੇ ਸਨ ਕਿ ਪੰਜ ਸਿੰਘ ਇਕੱਠੇ ਹੋ ਕੇ ਜਿਹੜਾ ਹੁਕਮ ਲਾ ਦਿਆ ਕਰਨਗੇ, ਜੋ ਬਚਨ ਮੁੱਖ ਤੋਂ ਕਹਿ ਦਿਆ ਕਰਨਗੇ, ਉਹਦੇ ਅੱਗੇ ਗੁਰੂ ਗੋਬਿੰਦ ਸਿੰਘ ਦਾ ਸਿਰ ਝੁਕ ਜਾਇਆ ਕਰੇਗਾ, ਉਹ ਗੱਲ ਮੰਨਣੀ ਪਿਆ ਕਰੇਗੀ ਪੰਥ ਨੂੰ। ਪਰ ਅੱਜ ਮਰਿਆਦਾ ਉਹ ਸਾਡੇ ਵਿੱਚੋਂ ਨਿਕਲ ਚੁੱਕੀ ਹੈ, ਅਸੀਂ ਪੰਜ ਪਿਆਰਿਆਂ ਨੂੰ ਸਮਝਦੇ ਕੁਝ ਨਹੀਂ। ਪੰਜ ਸਿੰਘਾਂ ਦੇ ਹੁਕਮ ਦੀ ਤਲੀਮ ਨਹੀਂ ਕੀਤੀ ਜਾਂਦੀ ਸਾਧ ਸੰਗਤ, ਅਸੀਂ ਆਉਂਦੇ ਹਾਂ ਤਾਂ ਸਾਡੇ ਵਰਗੇ ਨੇ, ਪਰ ਜੇ ਪੰਜਾਂ ਸਿੰਘਾਂ ਦਾ ਸਤਿਕਾਰ ਕਿਸੇ ਤੋਂ ਕਰਨਾ ਸਿੱਖਣਾ ਹੈ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਸਿੱਖੋ। ਜਦੋਂ ਉਹਨਾਂ ਚਮਕੌਰ ਦੀ ਗੜੀ ਦੇ ਵਿੱਚ ਸਿਰ ਝੁਕਾ ਦਿੱਤਾ ਇਹਨਾਂ ਦੇ ਬਚਨਾਂ ਦੇ ਸਾਹਮਣੇ, ਕਹਿ ਦਿੱਤਾ ਜੋ ਮੇਰਾ ਖਾਲਸਾ ਹੁਕਮ ਕਰਦਾ ਹੈ ਮੇਰੇ ਲਈ ਸੱਤ ਹੈ, ਕਿਉਂਕਿ ਖਾਲਸੇ ਨੂੰ ਮਹਾਰਾਜ ਨੇ ਆਖਿਆ ਹੈ ਖਾਲਸਾ ਮੇਰੋ ਸੱਜਣ ਸੂਰਾ, ਖਾਲਸਾ ਮੇਰੋ ਸਤਿਗੁਰੂ ਪੂਰਾ, ਇਹ ਮੇਰਾ ਸਤਿਗੁਰੂ ਹੈ। ਉਸ ਵੇਲੇ ਸਤਿਗੁਰੂ ਕਿਵੇਂ ਥਾਪਿਆ ਮਹਾਰਾਜ ਨੇ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਭਾਈ ਸੰਗਤ ਸਿੰਘ ਨੂੰ ਆਵਾਜ਼ ਮਾਰੀ ਹੈ, ਤਿੰਨ ਸਿੰਘ ਮਹਾਰਾਜ ਨੇ ਉਹਨਾਂ ਦੀ ਡਿਊਟੀ ਲਾਈ, ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਮਾਨ ਸਿੰਘ ਨੂੰ ਆਖਿਆ ਚਮਕੌਰ ਦੀ ਗੜੀ ਦੇ ਵਿੱਚੋਂ ਗੁਰੂ ਗੋਬਿੰਦ ਸਿੰਘ ਇਜਦਾਂ ਬੁਝਦਿਲੀ ਦੇ ਨਾਲ ਨਹੀਂ ਜਾਵੇਗਾ, ਤੁਹਾਨੂੰ ਹੁਕਮ ਇਹ ਹੈ ਉੱਚੀ ਆਵਾਜ਼ ਦੇ ਵਿੱਚ ਗੜੀ 'ਤੇ ਖਲੋ ਕੇ ਰਾਜ ਦੀ ਕੁੱਪ ਹਨੇਰ ਦੇ ਵਿੱਚ ਇਹ ਗੱਲ ਫੌਜ ਨੂੰ ਦੱਸ ਦਿਓ ਵੀ ਖਿੰਦ ਦਾ ਪੀਰ ਗੁਰੂ ਗੋਬਿੰਦ ਸਿੰਘ ਜਾ ਰਿਹਾ ਹੈ, ਕਿਸੇ ਵਿੱਚ ਹਿੰਮਤ ਹੈ ਤਾਂ ਰੋਕ ਲਓ। ਬਚਨ ਮਹਾਰਾਜ ਨੇ ਇਹ ਆਖੇ ਤਿੰਨ ਦਿਸ਼ਾਵਾਂ ਦੇ ਵਿੱਚ ਗੜੀ 'ਚ ਖਲੋ ਜਾਓ ਤਿੰਨ ਨੁਕਰਾਂ ਦੇ, ਜ਼ੋਰ ਦੀ ਤਾੜੀਆਂ ਮਾਰੋ, ਤਾੜੀ ਮਾਰ ਕੇ ਇਹ ਗੱਲ ਆਖੋ ਵੀ ਮੈਂ ਜਾ ਰਿਹਾ ਹਾਂ, ਜੇ ਕੋਈ ਰੋਕ ਸਕਦਾ ਹੈ ਤਾਂ ਰੋਕ ਲਓ। ਉਹਦੇ ਤੋਂ ਪਹਿਲਾਂ ਭਾਈ ਸੰਗਤ ਸਿੰਘ ਨੂੰ ਸਾਧ ਸੰਗਤ ਮਹਾਰਾਜ ਨੇ ਕੋਲ ਬੁਲਾਇਆ ਹੈ, ਜਿਨ੍ਹਾਂ ਨੂੰ ਲੋਕ ਸ਼ੂਦਰ ਆਉਂਦੇ ਸਨ, ਲਤਾੜੇ ਨੀਚੀਆਂ ਨੀਚ ਜਾਤ ਵਾਲੇ ਲੋਕ ਦੱਸਦੇ ਸਨ ਵੀ ਇਹ ਨੀਚੀਆਂ ਜਾਤਾਂ ਵਾਲੇ ਨੇ। ਉਸ ਭਾਈ ਸੰਗਤ ਸਿੰਘ ਨੂੰ ਅੰਮ੍ਰਿਤ ਛਕਾਇਆ ਮਹਾਰਾਜ ਨੇ, ਅਤੇ ਚਮਕੌਰ ਦੀ ਗੜੀ 'ਤੇ ਤੁਰਨ ਤੋਂ ਪਹਿਲਾਂ ਸਿਰ 'ਤੇ ਸੀਸ 'ਤੇ ਸਜਾਈ ਹੋਈ ਕਲਗੀ ਉਤਾਰ ਕੇ, ਪਹਿਨਿਆ ਹੋਇਆ ਪੁਸ਼ਾਕਾ ਭਾਈ ਸੰਗਤ ਸਿੰਘ ਨੂੰ ਪਹਿਨਾ ਕਰਕੇ ਅਤੇ ਸਿਰ 'ਤੇ ਕਲਗੀ ਸਜਾ ਕੇ ਮਹਾਰਾਜ ਨੇ ਆਖਿਆ ਵੀ ਅੱਜ ਤੋਂ ਗੁਰਿਆਈ ਪੰਥ ਨੂੰ ਬਖਸ਼ ਦਿੱਤੀ ਹੈ, ਖਾਲਸਾ ਮੇਰੋ ਸਤਿਗੁਰ ਪੂਰਾ, ਇਹ ਬਚਨ ਮਹਾਰਾਜ ਨੇ ਸਤਿ ਕੀਤੇ ਉੱਥੇ। ਅਤੇ ਉਸ ਵੇਲੇ ਮਹਾਰਾਜ ਤਾੜੀ ਮਾਰ ਕੇ ਸਾਧ ਸੰਗਤ ਉੱਥੋਂ ਨਿਕਲੇ ਹਨ, ਤਿੰਨ ਦਿਸ਼ਾਵਾਂ ਤੋਂ ਤਾੜੀ ਦੀ ਆਵਾਜ਼ ਸੁਣੀ, ਰਾਤ ਦੇ ਹਨੇਰੇ ਵਿੱਚ ਫੌਜਾਂ 'ਚ ਹਲਚਲ ਮੱਚ ਗਈ ਵੀ ਆਵਾਜ਼ ਆ ਰਹੀ ਹੈ ਵੀ ਗੁਰੂ ਗੋਬਿੰਦ ਸਿੰਘ ਤੁਰ ਚੱਲਿਆ ਹੈ, ਇੱਥੋਂ ਫੜ ਲਓ ਕਿਹੜੀ ਦਿਸ਼ਾ ਵਿੱਚ ਚੱਲਿਆ ਹੈ, ਕਦੇ ਖੱਬਿਓਂ ਆਵਾਜ਼ ਆਵੇ ਕਦੇ ਸੱਜਿਓਂ ਆਵੇ। ਇਤਿਹਾਸ ਦੱਸਦਾ ਹੈ ਕਿ ਬਹੁਤ ਸਾਰੀ ਫੌਜ ਆਪੋ ਦੇ ਵਿੱਚ ਹੀ ਹਨੇਰੇ ਦੇ ਵਿੱਚ ਕੱਟ ਵੱਢ ਕੇ ਆਪਣਾ ਫੌਜ ਦਾ ਕਾਫੀ ਨੁਕਸਾਨ ਕਰ ਚੁੱਕੀ ਸੀ। ਜਾਣ ਤੋਂ ਪਹਿਲਾਂ ਮਹਾਰਾਜ ਨੇ ਸਾਧ ਸੰਗਤ ਪੈਰਾਂ ਵਿੱਚ ਜੋੜਾ ਉਤਾਰ ਦਿੱਤਾ,
ਮਤ ਕੋਈ ਇਹ ਸੋਚੇ ਵੀ ਪੈਰਾਂ ਤੋਂ ਜੋੜਾ ਇਸ ਲਈ ਉਤਾਰਿਆ ਵੀ ਕਿਤੇ ਜੋੜੇ ਦੀ ਆਵਾਜ਼ ਨਾ ਆਵੇ, ਬਿਲਕੁਲ ਨਹੀਂ। ਭਾਈ ਦਇਆ ਸਿੰਘ ਨੇ ਬੇਨਤੀ ਕੀਤੀ, ਮਹਾਰਾਜ ਰਾਤ ਦਾ ਹਨੇਰਾ ਹੈ, ਸਿੰਘ ਸ਼ਹੀਦ ਹੋ ਚੁੱਕੇ ਨੇ, ਕਾਫੀ ਫੌਜਾਂ ਕੱਟੀਆਂ ਵੱਡੀਆਂ ਲਾਸ਼ਾਂ ਪਈਆਂ ਹਨ, ਸ਼ਸਤਰ ਕੱਟੇ ਪਏ ਹਨ, ਤੀਰ ਕੱਟੇ ਪਏ ਹੋਏ ਨੇ, ਤੁਹਾਡੇ ਪੈਰਾਂ ਚਰਨਾਂ ਵਿੱਚ ਖੁੱਭ ਜਾਣਗੇ, ਬੇਨਤੀ ਪ੍ਰਵਾਨ ਕਰੋ, ਜੋੜਾ ਪਹਿਨ ਲਓ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਕਹਿਣੀ ਅਤੇ ਕਥਨੀ ਦੇ ਪੂਰੇ। ਕਹਿਣ ਲੱਗੇ, ਨਹੀਂ ਦਇਆ ਸਿੰਘ, ਰਸਤੇ ਵਿੱਚ ਸਿੰਘਾਂ ਦੀਆਂ ਲਾਸ਼ਾਂ ਪਈਆਂ ਹਨ, ਸਰੀਰ ਪਏ ਹਨ, ਉਹਨਾਂ ਦੇ ਕੇਸ ਖਿਲਰੇ ਹੋਣਗੇ, ਦਸਤਾਰਾਂ ਖਿਲਰੀਆਂ ਹੋਣਗੀਆਂ, ਅੰਗ ਪੈਰ ਖਿਲਰੇ ਹੋਣਗੇ, ਕੱਟੇ ਵੱਡੇ, ਕਿਸੇ ਦੀ ਬਾਂਹ ਨਹੀਂ, ਕਿਸੇ ਦੀ ਲੱਤ ਨਹੀਂ। ਅਤੇ ਗੁਰੂ ਗੋਬਿੰਦ ਸਿੰਘ ਨਹੀਂ ਚਾਹੁੰਦਾ ਵੀ ਇਹ ਪੈਰ ਉਹਨਾਂ ਸਿੰਘਾਂ ਦੇ ਕੇਸਾਂ ਨੂੰ ਲੱਗਣ, ਉਹਨਾਂ ਸ਼ਸਤਰਾਂ ਨੂੰ ਲੱਗਣ, ਜਿਨ੍ਹਾਂ ਸ਼ਸਤਰਾਂ ਨੂੰ ਮਾਰਨ ਨੇ ਆਖਿਆ ਹੈ, ਸਹਿਬ ਸਰੋਹੀ ਸਹਿਥੀ ਯਹ ਹਮਾਰਾ ਪੀਰ। ਮਾਰਨੇ ਸ਼ਸਤਰਾਂ ਦਾ ਅਤੇ ਕੇਸਾਂ ਦਾ ਸਤਿਕਾਰ, ਦਸਤਾਰਾਂ ਦਾ ਸਤਿਕਾਰ ਕਰਦਿਆਂ ਹੋਇਆਂ ਪੈਰਾਂ 'ਚੋਂ ਜੋੜਾ ਲਾਉਣਾ ਪ੍ਰਵਾਨ ਕਰ ਲਿਆ ਵੀ ਮੈਂ ਜੋੜਾ ਨਹੀਂ ਪਾਵਾਂਗਾ। ਤੁਰਨ ਤੋਂ ਪਹਿਲਾਂ ਭਾਈ ਦਇਆ ਸਿੰਘ ਨੇ ਹੋਰ ਵੀ ਬਚਨ ਕਹੇ, ਮਹਾਰਾਜ ਰਸਤੇ ਦੇ ਵਿੱਚ ਬਾਬਾ ਅਜੀਤ ਸਿੰਘ ਦੀ ਲਾਸ਼ ਹੋਵੇਗੀ, ਸਾਹਿਬਜ਼ਾਦਾ ਜੁਝਾਰ ਸਿੰਘ ਦਾ ਸਰੀਰ ਹੈ, ਕਿਰਪਾ ਕਰ ਜਾਣਾ, ਜਾਂਦਿਆਂ ਜਾਂਦਿਆਂ ਸਿਰ 'ਤੇ ਉਹਨਾਂ ਦੇ ਸਜਾਏ ਹੋਏ ਦਮਾਲੇ ਦੇ ਕੱਪੜਾਂ ਦੇ ਨਾਲ ਉਹਨਾਂ ਦਾ ਸਰੀਰ ਢੱਕ ਦੇਣਾ, ਖਫਣ ਪਾ ਦੇਣਾ ਉਹਨਾਂ ਦੇ ਸਰੀਰ ਦੇ ਉੱਤੇ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਖਿਆ, ਭਾਈ ਦਇਆ ਸਿੰਘਾ, ਜੇ ਤਾਂ ਤੇਰੇ ਕੋਲ ਖਫਣ ਕਾਫੀ ਪਏ ਨੇ, ਕਾਫੀ ਕੱਪੜਾ ਪਿਆ ਹੈ ਬਹੁਤ ਸਾਰਾ, ਤਾਂ ਮੈਨੂੰ ਦੇ ਦੇ, ਤਾਂ ਜੋ ਮੈਂ ਬਾਕੀ ਦੇ ਸਿੰਘਾਂ ਦੇ ਸਰੀਰਾਂ ਦੇ ਉੱਤੇ ਵੀ ਜਿੱਥੋਂ ਜਿੱਥੋਂ ਲੰਘਦਾ ਜਾਵਾਂ ਪਾਉਂਦਾ ਹੀ ਜਾਵਾਂ। ਜੇ ਮੈਂ ਕਫਣ ਪਾਵਾਂਗਾ ਤਾਂ ਸਾਰੇ ਸਿੰਘਾਂ ਦੇ ਸਰੀਰਾਂ ਦੇ ਉੱਤੇ ਪਾਵਾਂਗਾ, ਜੇ ਨਹੀਂ ਪਾਵਾਂਗਾ ਤਾਂ ਕਿਸੇ ਦੇ ਵੀ ਨਹੀਂ ਪਾਵਾਂਗਾ। ਕੱਲ੍ਹ ਨੂੰ ਕੋਈ ਇਹ ਨਾ ਸਮਝੇ ਕਿ ਆਪਣੇ ਪੁੱਤਰਾਂ ਦੇ ਵਿੱਚ ਅਤੇ ਦੂਜੇ ਸਿੰਘਾਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਨੇ ਫਰਕ ਰੱਖਿਆ ਹੈ, ਜੇ ਨਹੀਂ ਪਾਵਾਂਗਾ ਤਾਂ ਕਿਸੇ 'ਤੇ ਵੀ ਨਹੀਂ ਪੈਣਗੇ। ਇਹ ਬਚਨ ਕਹਿੰਦਿਆਂ ਹੋਇਆਂ ਮਹਾਰਾਜ ਤਾੜੀ ਮਾਰ ਕੇ ਸਾਧ ਸੰਗਤ ਚਮਕੌਰ ਦੀ ਗੜੀ ਦੇ ਵਿੱਚ ਰਵਾਨਾ ਹੋ ਗਏ ਅਤੇ ਹੁਕਮ ਕੀਤਾ ਸੀ ਤਿੰਨ ਸਿੰਘਾਂ ਨੂੰ, ਭਾਈ ਮਾਨ ਸਿੰਘ ਨੂੰ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਨੂੰ, ਪੰਜ ਪਿਆਰਿਆਂ 'ਚੋਂ, ਵੀ ਤਾਰਿਆਂ ਦੀ ਸਿਹਤ ਦੇ ਉੱਤੇ ਮਿਲਾਂਗੇ, ਹੁਣ ਕਰਤਾਰ ਦੇ ਹੁਕਮ ਦੇ ਵਿੱਚ ਜਿੱਧਰ ਜਾ ਰਹੇ ਹਾਂ ਉੱਧਰ ਸਾਡੇ ਪਿੱਛੇ ਪਿੱਛੇ ਆਪ ਜੀ ਨੇ ਤਾਰਿਆਂ ਦੀ ਸਿਹਤ ਦੇ ਉੱਤੇ ਮਿਲਣਾ ਹੈ। ਮਹਾਰਾਜ ਦੇ ਕੋਲ ਸਾਧ ਸੰਗਤ, ਨਾ ਤਾਜੋ, ਨਾ ਬਾਜੋ, ਨਾ ਸਾਜੋ, ਨਾ ਫਰਸ਼, ਇਹ ਮਹਾਰਾਜ ਨੇ ਬਚਨ ਕਹੇ ਹਨ। ਸ਼੍ਰੀ ਦਸਮ ਗ੍ਰੰਥ ਦੀ ਬਾਣੀ ਦੇ ਵਿੱਚ ਜਫਰਨਾਮੇ ਦੇ ਬਚਨ ਹਨ, ਨਾ ਮਹਾਰਾਜ ਦੇ ਕੋਲ ਨੀਲਾ ਘੋੜਾ ਹੈ, ਸਾਧ ਸੰਗਤ ਸ਼ਹੀਦ ਹੋ ਚੁੱਕਿਆ ਹੈ, ਨਾ ਮਹਾਰਾਜ ਦੇ ਕੋਲ ਕਲਗੀ ਹੈ, ਕਲਗੀ ਪੰਥ ਨੂੰ ਬਖਸ਼ ਦਿੱਤੀ ਹੈ, ਮਹਾਰਾਜ ਦੇ ਕੋਲ ਕੀ ਹੈ, ਇੱਕ 3-3.5 ਫੁੱਟੀ ਕਿਰਪਾਨ ਹੈ ਮਹਾਰਾਜ ਦੇ ਕੋਲ, ਵੱਡੀ ਸ੍ਰੀ ਸਾਹਿਬ ਹੈ, ਮਹਾਰਾਜ ਦੇ ਸਿਰ ਦੇ ਉੱਤੇ ਸੀਸ ਦੇ ਉੱਤੇ ਛੋਟੀ ਦਸਤਾਰ ਹੈ ਅਤੇ ਸਾਦਾ ਇੱਕ ਬਾਣਾ ਹੈ, ਸਾਧ ਸੰਗਤ ਚੋਲਾ ਪਹਿਨਿਆ ਹੋਇਆ ਮਹਾਰਾਜ ਨੇ, ਮਾਛੀਵਾੜੇ ਦੇ ਜੰਗਲਾਂ ਨੂੰ ਮਹਾਰਾਜ ਨੇ ਚਾਲਾ ਪਾ ਦਿੱਤਾ ਹੈ। ਉਸ ਤੋਂ ਉਪਰੰਤ ਜਿਹੜੇ ਪਿੱਛੇ ਸਿੰਘ ਸਨ ਬਚੇ ਉਹਨਾਂ ਨੂੰ ਹੁਕਮ ਕਰਕੇ ਆਏ ਸਨ, ਮਹਾਰਾਜ ਸਵੇਰੇ ਸੂਰਜ ਦੀ ਟਿੱਕੀ ਨਿਕਲਦਿਆਂ ਹੀ ਗੜੀ ਦਾ ਦਰਵਾਜ਼ਾ ਖੋਲ੍ਹ ਦੇਣਾ ਅਤੇ ਪੁੱਤਰੋ ਰਣ ਮੈਦਾਨ ਦੇ ਵਿੱਚ ਸੂਰਮ ਗਤੀ ਦੇ ਨਾਲ ਸ਼ਹੀਦ ਹੋਣਾ ਹੈ, ਕਿਸੇ ਨੇ ਪਿੱਠ ਨਹੀਂ ਵਿਖਾਉਣੀ। ਅਤੇ ਸਾਧ ਸੰਗਤ ਮਗਰੋਂ ਵਜੀਦ ਖਾਂ ਸਮੇਤ ਫੌਜ ਦੇ ਜਦੋਂ ਧਾਵਾ ਬੋਲਿਆ ਚਮਕੌਰ ਦੀ ਗੜੀ ਦੇ ਅੰਦਰ ਆ ਦਾਖਲ ਹੋਏ, ਸਿੰਘਾਂ ਨੇ ਦਰਵਾਜ਼ਾ ਖੋਲ੍ਹ ਦਿੱਤਾ, ਸਿੰਘ ਹਮਲਾ ਕਰਦੇ ਮੁਕਾਬਲਾ ਕਰਦੇ ਹੋਏ ਸ਼ਹੀਦ ਹੋ ਗਏ। ਅਤੇ ਜਦੋਂ ਭਾਈ ਸੰਗਤ ਸਿੰਘ ਨੂੰ ਵੇਖਿਆ ਉਹਨਾਂ ਆਖਿਆ ਇਹੋ ਗੁਰੂ ਗੋਬਿੰਦ ਸਿੰਘ ਹੈ, ਕਿਉਂਕਿ ਭਾਈ ਸੰਗਤ ਸਿੰਘ ਦਾ ਜਨਮ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਟਨਾ ਸਾਹਿਬ ਵਿਖੇ ਵੀ ਹੋਇਆ ਸੀ, ਇੱਕ ਦਿਨ ਬਾਅਦ ਉਹਨਾਂ ਦਾ ਜਨਮ ਹੈ ਭਾਈ ਸੰਗਤ ਸਿੰਘ ਦਾ। ਇਤਿਹਾਸਕਾਰ ਦੱਸਦੇ ਨੇ ਵੀ ਭਾਈ ਸੰਗਤ ਸਿੰਘ ਦਾ ਚਿਹਰਾ ਮੋਹਰਾ ਤਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਿਹਰੇ ਦੇ ਨਾਲ ਕਾਫੀ ਮਿਲਦਾ ਸੀ, ਜਦੋਂ ਸਿਰ ਦੇ ਉੱਤੇ ਸੀਸ ਦੇ ਉੱਤੇ ਕਲਗੀ ਵੇਖੀ, ਤਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪੁਸ਼ਾਕਾ ਵੇਖਿਆ ਅਤੇ ਭੁਲੇਖਾ ਪਿਆ ਵੀ ਇਹੋ ਹੀ ਗੁਰੂ ਗੋਬਿੰਦ ਸਿੰਘ ਹੈ, ਅਤੇ ਸਾਧ ਸੰਗਤ ਸਿਰ ਕਲਮ ਕਰ ਦਿੱਤਾ, ਬੜੇ ਖੁਸ਼ ਹੋਏ ਸਿਪਾਹੀ। ਅਤੇ ਜਾ ਕੇ ਵਜ਼ੀਰ ਖਾਂ ਨੂੰ ਕਹਿੰਦੇ ਨੇ, ਉਹ ਗੁਰੂ ਗੋਬਿੰਦ ਸਿੰਘ ਨੂੰ ਅਸੀਂ ਸ਼ਹੀਦ ਕਰ ਦਿੱਤਾ ਹੈ, ਮਾਰ ਦਿੱਤਾ ਹੈ, ਅਤੇ ਉਹਦਾ ਸਿਰ ਪਿਆ ਹੈ। ਜਦੋਂ ਆਣ ਕੇ ਵਜ਼ੀਰ ਖਾਂ ਨੇ ਵੇਖਿਆ ਵੀ ਇਹ ਗੁਰੂ ਗੋਬਿੰਦ ਸਿੰਘ ਨਹੀਂ, ਗੁਰੂ ਗੋਬਿੰਦ ਸਿੰਘ ਸਾਨੂੰ ਸਾਰਿਆਂ ਨੂੰ ਚਕਮਾ ਦੇ ਕੇ 10 ਲੱਖ ਦੀ ਫੌਜ ਦੇ ਵਿੱਚੋਂ ਤਾੜੀ ਮਾਰ ਕੇ ਨਿਕਲ ਗਿਆ ਹੈ,
ਵੱਡੇ ਵੱਡੇ ਜਰਨੈਲਾਂ ਦਾ ਸਾਧ ਸੰਗਤ ਉਸ ਵੇਲੇ ਲੱਕ ਟੁੱਟ ਗਿਆ ਸੀ ਇਹ ਗੱਲ ਜਾਣ ਕੇ ਵੀ ਗੁਰੂ ਗੋਬਿੰਦ ਸਿੰਘ ਹੱਥ ਨਹੀਂ ਆਏ। ਭਾਈ ਸੰਗਤ ਸਿੰਘ ਦਾ ਸੀਸ ਕਲਮ ਕੀਤਾ ਗਿਆ। ਅੱਗੇ ਜੋ ਸਾਧ ਸੰਗਤ ਹੋਇਆ ਮਹਾਰਾਜ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਭਾਈ ਗੁਲਾਬੀ ਅਤੇ ਪੰਜਾਬੀ ਦੇ ਬਾਗ ਦੇ ਵਿੱਚ ਠਹਿਰਦੇ ਨੇ। ਉੱਥੇ ਹੀ ਗਾਂ ਭਾਈ ਗਨੀ ਖਾਂ ਨਬੀ ਖਾਂ ਗੋ ਜੋ ਸਿੱਖ ਸ਼ਰਧਾਲੂ ਹਨ ਮਹਾਰਾਜ ਦੇ ਮੁਸਲਮਾਨ ਸ਼ਰਧਾਲੂ ਉਹ ਸੇਵਾ ਕਰਦੇ ਨੇ ਮਹਾਰਾਜ ਦੀ। ਅੱਗੇ ਲੰਮਾ ਚੌੜਾ ਇਤਿਹਾਸ ਹੈ, ਕਿਤੇ ਸਮਾਂ ਬਣਿਆ ਫਿਰ ਆਪ ਜੀ ਨਾਲ ਇਹ ਸਨਮੁੱਖ ਬੇਨਤੀਆਂ ਕਰਾਂਗੇ। ਉਹਦੇ ਤੋਂ ਬਾਅਦ ਸਾਧ ਸੰਗਤ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਪ੍ਰਸੰਗ ਸ਼ਾਮ ਨੂੰ ਆਪ ਜੀ ਨੂੰ ਗਿਆਨੀ ਜੀ ਸਰਵਣ ਕਰਾਉਣਗੇ। ਇਤਿਹਾਸ ਆਪ ਜੀ ਦੇ ਸਨਮੁੱਖ ਪੇਸ਼ ਕਰਦਿਆਂ ਇਹ ਮਾਣ ਮੱਤਾ ਇਤਿਹਾਸ ਹੈ, ਸੋਰੋਂ ਗਤੀ ਵਾਲਾ ਇਤਿਹਾਸ ਹੈ। ਸਾਧ ਸੰਗਤ ਸਾਡੀ ਜ਼ਬਾਨ ਨਹੀਂ ਕੰਮ ਕਰਦੀ ਵੀ ਇੰਨਾ ਵੀਰ ਰਸੀ ਅਤੇ ਮਹਾਨ ਯੁੱਧ ਪ੍ਰਸੰਗ ਇਤਿਹਾਸ ਆਪ ਜੀ ਦੇ ਸਨਮੁੱਖ ਸੁਣਾਉਣ ਦੀ ਔਕਾਤ ਨਹੀਂ ਸਾਡੀ। ਮਹਾਰਾਜ ਬਲ ਬਖਸ਼ੇ ਸਾਨੂੰ ਉਹਨਾਂ ਸਿੰਘਾਂ ਵਰਗਾ ਜੇਰਾ ਸਿਦਕ ਗੁਰੂ ਲਈ ਜੋ ਭਰੋਸਾ ਸੀ ਉਹ ਸਾਡੀ ਝੋਲੀ ਵਿੱਚ ਪੈ ਸਕੇ। ਮਹਾਰਾਜ ਕਿਰਪਾ ਕਰੇ ਆਉਂਦੇ ਅਗਲੇ ਸ਼ਹੀਦੀ ਦਿਹਾੜੇ ਨੂੰ ਸਾਡੇ ਅੰਦਰ ਸਿੱਖੀ ਦਾ ਬੂਟਾ ਹੋਰ ਵੱਧ ਫਲ ਸਕੇ ਅਤੇ ਅਸੀਂ ਵੀ ਉਹਨਾਂ ਸਿੰਘਾਂ ਵਰਗਾ ਭਰੋਸਾ ਆਪਣੇ ਅੰਦਰ ਪੈਦਾ ਕਰ ਸਕੀਏ। ਬੇਨਤੀ ਹੈ ਸ਼ਹੀਦੀਆਂ ਨੂੰ ਪ੍ਰਣਾਮ ਇਹੋ ਹੀ ਹੋਵੇਗਾ, ਉਹਨਾਂ ਦੇ ਦੱਸੇ ਹੋਏ ਪੂਰਨਿਆਂ 'ਤੇ ਚੱਲੀਏ, ਖੰਡੇ ਬਾਟ ਦਾ ਅੰਮ੍ਰਿਤ ਛਕ ਕੇ। ਜਿਸ ਲੋਕਾਂ ਨੂੰ ਲੋਕੀ ਆਉਂਦੇ ਸਨ ਇਹ ਨਿਤਾੜੇ ਹੋਏ ਲੋਕ ਨੇ, ਚਿੜੀ ਫੜ ਫੜ ਕਰਕੇ ਉੱਡਦੀ ਹੈ ਅਤੇ ਡਰ ਜਾਂਦੇ ਨੇ ਆਵਾਜ਼ ਦੇ ਨਾਲ। ਮਹਾਰਾਜ ਨੇ ਉਹਨਾਂ ਦੇ ਹੱਥਾਂ ਵਿੱਚ ਖੰਡੇ ਫੜਾ ਕੇ ਆਖਿਆ ਸੀ, ਗਿੱਦੜੋਂ ਛੇ ਮੈਂ ਸ਼ੇਰ ਬਣਾਉਂ, ਚਿੜੀਆਂ ਛੇ ਮੈਂ ਬਾਜ ਤੜਾਉਂ, ਸਵਾ ਲੱਖ ਸੇ ਏਕ ਲੜਾਉਂ, ਤਬੈ ਗੋਬਿੰਦ ਸਿੰਘ ਨਾਮ ਕਹਾਉਂ। ਸਾਧ ਸੰਗਤ ਚਮਕੌਰ ਦੀ ਗੜੀ ਦੇ ਅੰਦਰ 40 ਸਿੰਘਾਂ ਨੇ 10 ਲੱਖ ਫੌਜ ਦੇ ਦੰਦ ਖੱਟੇ ਕੀਤੇ ਹਨ। ਉਹਦੇ ਪਿੱਛੇ ਪਾਵਰ ਸੀ ਖੰਡੇ ਬਾਟੇ ਦੇ ਅੰਮ੍ਰਿਤ ਦੀ, ਬਾਣੀ ਦੀ ਤਾਕਤ ਸੀ ਉਹਨਾਂ ਦੇ ਪਿੱਛੇ। ਬਾਣੀ ਵੀ ਉਹੀ ਹੈ, ਖੰਡੇ ਬਾਟੇ ਦਾ ਅੰਮ੍ਰਿਤ ਵੀ ਅੱਜ ਉਹੀ ਤਿਆਰ ਹੁੰਦਾ ਹੈ। ਛੱਕ ਕੇ ਗੁਰੂ ਵੀ ਉਹੀ ਹੈ, ਸਾਧ ਸੰਗਤ ਭਾਵਨਾ ਉਹ ਬਣਾਈਏ, ਜਿਸ ਕੰਮ ਨੂੰ ਹੱਥ ਪਾ ਲਓਗੇ ਫਤਿਹ ਹੀ ਫਤਿਹ ਹੈ। ਅੱਜ ਵੀ ਮਹਾਰਾਜ ਆਪਣੇ ਖਾਲਸੇ ਦੇ ਅੰਗ ਸੰਗ ਹਨ। ਹੋਈਆਂ ਬਿਰਤ ਭੁੱਲਾਂ ਦੀ ਖਿਮਾ ਗੱਜ ਕੇ ਫਤਿਹ ਗਜਾਓ ਦੀ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।